जिसनु मत आवै सो सतगुर माहि समाना एह बाणी जो जियो जाने तिस अंतर रवै हर नामा बाणी गुरु गुरु है बाणी विच बाणी अमृत सारे गुर बाणी कहे सेवक जन माने पर तख गुरु निस्तार बाणी बिरलो विचारसी जे को गुरमुख होए एह बाणी महापुरख की निज कर वासा होए सारंग मोहल्ला पंजमा हर हर संत जना की जीवन बिख रस भोग अमृत सुख सागर राम नाम रस पीवन रहाओ संचन राम नाम तन रतन मन तन पीतर सीवन हर रंग रंग पे मन लाल राम नाम रस खीवन ज्यो मीनम जल स्यों उर जानो राम नाम संग लीवन नानक संत चात्रिक की न्याई हर बूंद पान सुख थीवन ज्यो मीना जल स्यों उर जानो राम नाम संग लीवन नानक संत चात्रिक की न्याई हर बूंद पान सुख थीवन वाहिगुरु जी का खालसा वाहिगुरु जी की फतेह। इस पावन शब्द दी विचार जो 1222 अंग ते दर्ज है सिख कौम दे महान विद्वान भाई साहब भाई भिंदरपाल सिंह जी आप जी नू सरवण करवाउणगे। तीन दिन का उन्हों का समा है साढ़े पास।
आप जी हर साल की तरह अठवें पातशाह गुरु हरकृष्ण साहब महाराज दियां बख्शिशां लैण वास्ते आए ने। सतगुरां दा पावन प्रकाश गुरपुरब परसों 26 तरीक नूं है और 26 तरीक तक ही आप जी कथा की हाजिरी भरनगे। ये पावन गुरपुरब हर साल की तरह गुरद्वारा रकाबगंज साहब मनाया जाना है। कल 25 तरीक शाम के विशेष समागम बंगला साहब सरोवर के किनारे सजणगे। लाइटिंग अज तो लैके 28 तरीक तक रहेगी। सो आप सारिया संगतां नूं बेनती है भाई सेवा करके हाजरियां भर के सतगुरां दे पावन प्रकाश गुरपुरब दियां बख्शिशां अपनी झोली विच पवाओ। जगत गुरु गुरु नानक साहब महाराज जी दे 550 साल प्रकाश गुरपुरब नूं समर्पित नगर कीर्तन 13 अक्तूबर नूं आरंभ हो के श्री ननकाणा साहब पाकिस्तान जाएगा। जिन्हां ने इस नगर कीर्तन दे राही सतगुरां दे पावन जन्म अस्थान की यात्रा करनी होवे ओह विजय वास्ते अपना पासपोर्ट 30 जुलाई तो पहला जमा करा दिओ। दिल्ली दे रहण वाले जां दिल्ली तो बाहर रहण वाले कोई भी सिख पासपोर्ट जमा करवा सकते हैं। इस नगर कीर्तन दे राही श्री ननकाणा साहब सोने का चवर पेटा होना है। श्री करतारपुर साहब सोने की पालकी पेटा होनी है। सतगुरां दा पावन स्वरूप जो सोने की जिलद नाल मड़िया होवेगा जिसकी ताबिया नगर कीर्तन सजना है ये पावन स्वरूप श्री ननकाणा साहब ही सुभायमान रहेगा। सो अज इन्हां कारजां दी जो सोने की सेवा है ये आरंभ होनी है। सवेर दे दीवान दी 9 बजे समाप्ति हुंदी है। अज ही 9 बजे तो लैके 10 बजे तक मुड़ विशेष दीवान सजणगे और इस सेवा दमदमी टकसाल दे मुखी श्री मान संत ज्ञानी हरनाम सिंह जी खालसा उन्हां नूं सौंपी जानी है। इस सेवा दे विच कुछ परिवारां ने निजी तौर ते सेवा लई है पर संगत दा तिल फुल पाउण वास्ते वखरियां गोलकां रखियां गईयां हन। जिन्हां दी श्रद्धा होवे भावना होवे वो इस सेवा दे विच अपना हिस्सा पा सकदे ने। सोना भी सोने वास्ते माया भी जो 550 बच्चे असी अडाप्ट कर रहे हाँ जोड़ा घर दे बाहर काउंटर बने है उत्थे आप जी बच्चों के नाम भी दे सकते हो बच्चे अडाप्ट भी कर सकते हो। जां इस फंड दे विच जे आप जी रोज सेवा पाउणा चाहते हो तो पा सकते हो। अगले समय वास्ते गुरबाणी विचार सरवण करिए जी। वाहेगुरु जी का खालसा वाहेगुरु जी की फतेह। सतनाम धन वाखे गुरु साखीब जियो हम मैले तुम उजल करते हम निर्गुण तुम दाता हम मूरख तुम चतुर स्याणे तू सर्व कला का ज्ञाता म
माधव हम ऐसे तू ऐसा हम पापी तुम पाप खंडन नीको ठाकुर देशा दंडौत बंदन अनिकवार सर्व कला समरथ डोलन तेरा खो प्रभु नानक दे कर हथ। परम सम्मान योग बाला प्रीतम अष्टम बलबीरा अमृत दृष्ट पेख हुए संत दे दाते सतगुरु गुरु हर कृष्ण साहब जी महाराज हजूर दे पावन पवित्र चरण शुभ अस्थान गुरुद्वारा श्री बंगला साहब जी विखे रोजाना दे नेम अनुसार अमृत बाणी आसा दीवार दा कीर्तन सन्मान योग भाई साहब भाई रणजीत सिंह जी होना तो चल रही लड़ीवार गुरु शब्द दी जो विचार है विचार अधीन शब्द दा पाठ आप जी ने श्रवण किया है। गुरु हर कृष्ण साहब महाराज जी ने बख्शिश की पिछले कुछ समय तो हजूर दे पुरब की सेवा करन दा सुभाग सतगुरु जी बख्शिश कर रहे ने जो अज शब्द विचार अधीन है आप जी नू इस बारे दस दिता गया पंचम गुरदेव दा शब्द है राग सारंग है और ए अमृत शब्द दो पदे ने। इस दो पदयां दे शब्द विच एक पदा जो है ओ रहाओ दियां दो तुकां ने जो अज दी विचार दा साडा मरकज होवेगा जां तुरा है ओ ए है कि परमेश्वर दी इबादत करन वाले संत जन गुरमुख जन उना दी जिंदगी उना दा जीवन संसार तो न्यारा है परमेश्वर दे नाम विच ओत पोत रहना उना दी जिंदगी है। संसार दे लोक विषय वासना दे रसां विच परवर्तने पर प्रभु दे संत जन परमेश्वर दे नाम रस दे विच मगन ने नाम धन नूं इकट्ठा करदे ने अपने मन और तन दे अंदर परमात्मा दे नाम नूं प्रो लैंदे ने परमेश्वर दे नाम रंग विच ओ लालो लाल रहिंदे ने सच एवे उन्हां दी जबान दा चस्का जो है ओ भी पार ब्रह्म परमेश्वर दे नाम दे विच खिवे होए रहना है। जिवें मच्छी पानी विच हर वक्त उलझी हुई है चात्रिक स्वांती बूंद दे विच विलकदा है उसनू मुहब्बत करदा है सच एवे कि परमात्मा दे संत जन इस तरह परमेश्वर दे नाम रस नू मुहब्बत करदे
ਮੇਰੇ ਕਹਿਣ ਤੋਂ ਮੁਰਾਦ ਸਿਰਫ ਇੰਨਾ ਕਿ ਜੋ ਸ਼ਬਦ ਦੀ ਵਿਚਾਰ ਆਪਾਂ ਕਰਨੀ ਹੈ ਉਹ ਸਾਰੇ ਦਾ ਤੱਤ ਭਾਵ ਕੀ ਹੈ। ਆਓ ਨਿਰਧਾਰਿਤ ਸਮੇਂ ਵਿੱਚ ਰਹਿ ਕੇ ਆਪ ਜੀ ਦੇ ਸਨਮੁਖ ਇਸ ਵਰੇ ਦੇ ਹਜ਼ੂਰ ਦੇ ਪੁਰਬ ਦੇ ਪਹਿਲੇ ਦੀਵਾਨ ਦੀ ਹਾਜ਼ਰੀ ਭਰ ਸਕਾਂ। ਸਤਿਗੁਰੂ ਕਿਰਪਾ ਕਰਨ ਆਪ ਇਸ ਅਸਥਾਨ 'ਤੇ ਹਾਜ਼ਰ, ਘਰਾਂ ਵਿੱਚ ਦੇਸ਼ ਵਿਦੇਸ਼ ਵਿੱਚ ਬੈਠੇ ਲਾਈਵ ਦੇਖ ਰਹੇ ਸਾਧ ਸੰਗਤ, ਆਪ ਸਾਰੇ ਅਸੀਸ ਬਖਸ਼ੋ। ਆਓ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਉਹਨਾਂ ਦੇ ਸਨਮੁਖ ਨਮਸਕਾਰ ਕਰੀਏ। ਦਾਤਾਰ ਆਪਣੀ ਅੰਮ੍ਰਿਤ ਦ੍ਰਿਸ਼ਟ, ਆਪਣੀ ਰਹਿਮਤ ਦੀ ਛੜੀ, ਆਪਣੇ ਪਵਿੱਤਰ ਅੰਮ੍ਰਿਤ ਬਚਨਾਂ ਦੀ ਵਿਚਾਰ ਆਪ ਵਿੱਚ ਵਰਤ ਕੇ ਕਰਾ ਲਵੋ। ਪਿਆਰ ਅਦਬ ਸਹਿਤ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿ ਗੁਰੂ ਜੀ। ਕਰੋ ਬਖਸ਼ਿਸ਼, ਫਿਰ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿ ਗੁਰੂ ਜੀ। ਇਸ ਅੰਮ੍ਰਿਤ ਸ਼ਬਦ ਦੀ ਆਰੰਭਤਾ ਹੈ ਸਾਰੰਗ ਮਹੱਲਾ ਪੰਜਵਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਰਾਗ ਨੇ ਉਹਨਾਂ ਰਾਗਾਂ ਦੇ ਵਿੱਚ, ਉਹਨਾਂ 31 ਰਾਗਾਂ ਦੇ ਵਿੱਚ ਇੱਕ ਰਾਗ ਸਾਰੰਗ ਹੈ। ਮਹੱਲਾ ਦਾ ਮਤਲਬ ਸਰੀਰ, ਪੰਜਵਾਂ ਦਾ ਅਰਥ ਹੈ ਧੰਨ ਗੁਰੂ ਅਰਜੁਨ ਦੇਵ ਜੀ ਦਾ ਇਹ ਅੰਮ੍ਰਿਤ ਬਚਨ ਹੈ। ਦਾਸਿਕ ਬੇਨਤੀ ਕਰੇ ਖਾਸ ਕਰਕੇ ਇਸ ਅਸਥਾਨ 'ਤੇ ਜਿਹੜੀ ਕਥਾ ਹੁੰਦੀ ਹੈ, ਗੁਰਦੁਆਰਾ ਮੰਜੀ ਸਾਹਿਬ ਵੀ ਕਥਾ ਹੁੰਦੀ, ਵੱਖ ਵੱਖ ਗੁਰੂ ਘਰਾਂ 'ਚ, ਪਰ ਥੋੜ੍ਹਾ ਜਿਹਾ ਅੰਤਰ ਇਹ ਹੁੰਦਾ ਹੈ ਕਿ ਉੱਥੇ ਸ਼ਾਮ ਨੂੰ ਇਹ ਪਤਾ ਨਹੀਂ ਕਿ ਸਵੇਰੇ ਹੁਕਮ ਕਿਹੜਾ ਆਉਣਾ ਹੈ। ਪਰ ਬੰਗਲਾ ਸਾਹਿਬ ਆਪ ਸੰਗਤ ਘਰਾਂ 'ਚ ਬੈਠੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ। ਆਪ ਜੀ ਨੂੰ ਸਿੰਘ ਸਾਹਿਬ ਕਥਾਵਾਚਕ ਰੋਜ਼ ਦੱਸਦੇ ਆ ਕਿ ਅੱਜ ਇੰਨੇ ਅੰਗ 'ਤੇ ਸ਼ਬਦ ਆ ਗਿਆ, ਇਸ ਤੋਂ ਅੱਗੇ ਸ਼ਬਦ ਚੱਲੇਗਾ। ਬਹੁਤ ਚੰਗਾ ਹੋਵੇ ਕਿ ਜਿਸ ਦੀ ਵਿਚਾਰ ਕੱਲ੍ਹ ਨੂੰ ਹੋਣੀ ਹੈ ਜਾਂ ਜਿਸ ਸ਼ਬਦ ਦੀ ਵਿਚਾਰ ਹੋਣੀ ਹੈ, ਜੇ ਆਪਾਂ ਉਸ ਸ਼ਬਦ ਦਾ ਪਾਠ 1-2 ਵਾਰ ਆਪਣੇ ਘਰ 'ਚ ਟੇਕ ਕੇ ਕਰ ਲਈਏ, ਫਿਰ ਅਰਥ ਕਰਨ ਦਾ ਅਤੇ ਕਥਾ ਸੁਣਨ ਦਾ ਆਨੰਦ ਹੀ ਕੁਝ ਵੱਖਰਾ ਹੋਵੇਗਾ, ਕਿਉਂਕਿ ਉਹਦੇ ਨਾਲ ਅਰਥ ਬੋਧ ਵੀ ਹੁੰਦਾ ਹੈ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ, ਮੈਂ ਅਰਜ਼ ਕੀਤੀ ਸਾਰੰਗ ਮਹੱਲਾ ਪੰਜਵਾਂ। ਭਾਵਾਂ ਮੈਨੂੰ ਪਤਾ ਹੈ ਇਹ ਅਰਥ ਸਾਰੀ ਸੰਗਤ ਜਾਣਦੀ, ਪਰ ਕਥਾ ਦਾ ਇੱਕ ਨੇਮ ਹੈ, ਇੱਕ ਮਰਿਆਦਾ ਹੈ। ਕਥਾ ਵਿੱਚ ਇੱਕ ਵੀ ਲਫ਼ਜ਼ ਜਿਹੜਾ ਉਹ ਅਰਥਾਂ ਤੋਂ ਬਿਨਾਂ ਨਹੀਂ ਰਹਿਣਾ ਚਾਹੀਦਾ। ਸਾਰੰਗ ਰਾਗ ਪੰਜਵੇਂ ਗੁਰਦੇਵ ਦਾ ਸ਼ਬਦ ਹੈ। ਹਰ ਹਰ ਸੰਤ ਜਨਾ ਕੀ ਜੀਵਨ, ਹਰ ਦਾ ਅਰਥ ਅਸੀਂ ਕਰਾਂਗੇ ਪ੍ਰਭੂ ਪਰਮੇਸ਼ਵਰ। ਉਂਝ ਵੈਸੇ ਹਰ ਦੇ ਕੋਸ਼ਗਤ ਜਾਂ ਲਫ਼ਜ਼ੀ ਅਰਥ ਬਹੁਤ ਜ਼ਿਆਦਾ ਮਿਲਦੇ ਆ। ਹਰ ਦਾ ਅਰਥ ਖੋਣਾ ਵੀ ਹੈ, ਹਰ ਦਾ ਅਰਥ ਸੱਪ ਵੀ ਹੈ। ਮੇਰਾ ਖਿਆਲ ਬਹੁਤ ਜ਼ਿਆਦਾ ਅਰਥ ਨੇ, ਪਰ ਜਦੋਂ ਇੱਥੇ ਅਰਥ ਕਰਾਂਗੇ ਤੇ ਇੱਥੇ ਹਰ ਦਾ ਅਰਥ ਅਸੀਂ ਪਰਮਾਤਮਾ ਕਰੀਏ, ਪਰਮੇਸ਼ਵਰ ਕਰੀਏ, ਪਾਰ ਬ੍ਰਹਮ ਕਰੀਏ, ਨਿਰੰਕਾਰ ਕਰੀਏ। ਇੱਥੇ ਜਿਹੜਾ ਹਰ ਲਫ਼ਜ਼ ਹੈ ਇਹ ਪਰਮ ਸੱਚ ਪਰਮਾਤਮਾ ਜੀ ਦੇ ਨਾਮ ਲਈ ਹੈ। ਹਰ ਹਰ ਸੰਤ ਜਨਾ ਕੀ ਜੀਵਨ, ਸੰਤ ਜਨਾ ਬਹੁ ਵਚਨ ਹੈ, ਇਹਦਾ ਲਫ਼ਜ਼ੀ ਅਰਥ ਹੋ ਗਿਆ ਪਰਮਾਤਮਾ ਦੀ ਇਬਾਦਤ ਕਰਨ ਵਾਲੇ ਜੀ ਸੰਤ। ਕੀ ਦਾ ਲਫ਼ਜ਼ੀ ਅਰਥ ਕਰਾਂਗੇ ਦਾ ਜੀਵਨ, ਜੀਵਨ ਦਾ ਲਫ਼ਜ਼ੀ ਅਰਥ ਹੈ ਜ਼ਿੰਦਗੀ। ਫਿਰ ਬੇਨਤੀ ਹੈ ਇਹ ਪਾਠ ਹੈ ਹਰ ਹਰ ਸੰਤ ਜਨਾ ਕੀ ਜੀਵਨ, ਇਹਦੇ ਅਰਥ ਫਿਰ ਇਉਂ ਹੋਣਗੇ, ਇਹ ਅੱਖਰੀ ਅਰਥ ਸਨ। ਕਹਿੰਦੇ ਨੇ ਪਰਮਾਤਮਾ ਦੇ ਸੰਤ ਜਨਾਂ ਦੀ ਅਸਲ ਵਿੱਚ ਜ਼ਿੰਦਗੀ ਇਹ ਵੇ, ਅਸਲ ਵਿੱਚ ਜੀਵਨ ਇਹ ਵੇ, ਉਹ ਕੀ ਹਰ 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 ਵਕਤ ਪਰਮਾਤਮਾ ਦੀ, ਪਰਮੇਸ਼ਵਰ ਦੀ, ਵਾਹਿਗੁਰੂ ਜੀ ਦੇ ਨਾਮ ਰਸ ਦੇ ਵਿੱਚ ਜੁੜੇ ਰਹਿਣਾ। ਸੱਚ ਇਹ ਵੇ ਸੰਤ ਜਨਾਂ ਦਾ ਜੀਵਨ ਰੂਹਾਨੀ ਹੈ, ਹਰ ਵਕਤ ਉਹ ਪਰਮਾਤਮਾ ਦੇ ਨਾਮ ਰਸ ਦੇ ਵਿੱਚ ਜੁੜੇ ਰਹਿੰਦੇ।
ਥੋੜਾ ਜਿਹਾ ਇਸ ਬੇਨਤੀ ਨੂੰ ਫਿਰ ਆਪ ਜੀ ਸੁਣਿਆ। ਉਂਝ ਵੈਸੇ ਅਸੀਂ ਜ਼ਿੰਦਗੀ ਜੀਵਨ ਕਈ ਵਾਰੀ ਸੰਸਾਰ ਵਿੱਚ ਵਿਚਰਦਿਆਂ ਆਪਣੇ ਢੰਗ ਨਾਲ ਅਰਥ ਕਰਨੇ। ਇੱਕ ਤਾਂ ਅਸੀਂ ਸ਼ਬਦ ਵਰਤਨੇ ਆ ਜਨਮ ਤੋਂ ਲੈ ਕੇ ਤੇ ਮਰਨ ਤੱਕ ਜਿਹੜਾ ਪਰਮਾਤਮਾ ਨੇ ਸਾਨੂੰ ਵਕਤ ਦਿੱਤਾ ਹੈ, ਸਮਾਂ ਦਿੱਤਾ ਹੈ, ਅਸੀਂ ਉਸ ਵਕਤ ਲਈ ਵੀ ਸ਼ਬਦ ਵਰਤਨੇ ਆ ਜੀਵਨ ਜਾਂ ਜ਼ਿੰਦਗੀ, ਇਹ ਸ਼ਬਦ ਵਰਤੇ ਜਾਂਦੇ ਆ। ਉਸ ਤੋਂ ਬਾਅਦ ਅੱਗੇ ਕੀ ਹੈ ਕਿ ਸਵਾਸਾਂ ਦਾ ਚੱਲਣਾ, ਸਰੀਰ ਦੇ ਅੰਦਰ ਦੇ ਅੰਗ ਪ੍ਰਤੀ ਅੰਗਾਂ ਦਾ ਚੱਲਣਾ, ਇਹਦੇ ਲਈ ਵੀ ਅਸੀਂ ਸ਼ਬਦ ਵਰਤਨੇ, ਇਹ ਬੰਦਾ ਜਿਉਂਦਾ ਹੈ, ਇਹ ਜੀਵਨ ਹੈ। ਇਸ ਤੋਂ ਅਗਲੀ ਗੱਲ, ਕੁਝ ਬੰਦੇ ਸੰਸਾਰ ਦੇ ਪਦਾਰਥਾਂ ਦੇ ਹਰ ਰਸ ਨੂੰ ਭੋਗਦੇ ਆ ਤੇ ਕਈ ਵਾਰੀ ਲੋਕ ਸ਼ਬਦ ਕਹਿਣ ਲੱਗ ਪੈਂਦੇ ਆ ਅਸਲੀ ਜ਼ਿੰਦਗੀ ਤਾਂ ਇਹਦੀ ਏ, ਬਾਕੀ ਤਾਂ ਐਵੇਂ ਦਿਨ ਕੱਟਣ ਵਾਲੀ ਗੱਲ ਹੈ। ਉਸ ਨੂੰ ਵੀ ਲੋਕ ਜ਼ਿੰਦਗੀ ਤੇ ਜੀਵਨ ਕਹਿੰਦੇ ਆ। ਮੈਂ ਆਪ ਨੂੰ ਬੇਨਤੀ ਕਰਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਹਰ ਪੱਖ ਦਿੱਤਾ, ਜਨਮ ਤੋਂ ਲੈ ਕੇ ਮੌਤ ਤੱਕ ਦਾ ਜਿਹੜਾ ਵਕਤ ਹੈ ਉਸ ਜ਼ਿੰਦਗੀ ਦਾ, ਉਹਦੇ ਇੱਕ ਇੱਕ ਪੜਾਅ ਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ। ਫਿਰ ਬੇਨਤੀ ਹੈ, ਜਿਹੜਾ ਵਕਤ ਸਾਡਾ ਲੰਘ ਰਿਹਾ ਜਨਮ ਤੋਂ ਮੌਤ ਦੇ ਦਰਮਿਆਨ ਜਿਹੜਾ ਸਮਾਂ। ਦੂਸਰੀ ਗੱਲ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਪੜਾਵਾਂ ਦੇ ਵਿੱਚ ਬੰਦੇ ਦੀ ਜ਼ਿੰਦਗੀ ਦੀ ਕਿਵੇਂ ਇਹ ਬਿਰਤੀ ਖਿੰਡਦੀ ਹੈ ਉਸ ਦਾ ਜ਼ਿਕਰ ਵੀ ਕੀਤਾ ਹੈ। ਅਸੀਂ ਇੱਕ ਇੱਕ ਸ਼ਬਦ ਥੋੜ੍ਹਾ ਜਿਹਾ ਲੈ ਲਈਏ। ਪਹਿਲੀ ਮੈਂ ਬੇਨਤੀ ਕਰਨੀ ਚਾਹੁੰਦਾ ਜੀਵਨ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ ਕਿ ਜਨਮ ਤੋਂ ਲੈ ਕੇ ਸ਼ਮਸ਼ਾਨ ਭੂਮੀ ਤੱਕ ਸੜਨ ਤੱਕ ਮਹਾਰਾਜ ਨੇ ਜਿਹੜਾ ਟਾਈਮ ਵੰਡਿਆ ਹੈ ਉਹਦੇ 10 ਪੜਾਅ ਬਣਾਏ ਨੇ। ਚਲੋ ਉਸ ਵਿੱਚ ਗੁਰਦੇਵ ਨੇ ਇਸ ਬੰਦੇ ਦੀ ਜ਼ਿੰਦਗੀ ਵਿੱਚ ਕੀ ਕੁਝ ਵਾਪਰਦਾ ਹੈ, ਪਰ ਉਹਦੇ ਵਿੱਚ ਕੋਈ ਸਪਿਰਚੁਅਲ ਰੂਹਾਨੀਅਤ ਵਾਲੀ ਗੱਲ ਨਹੀਂ। ਮਹਾਰਾਜ ਨੇ ਸਿਰਫ ਇਹਦੇ ਬਾਹਰਮੁਖੀ ਜੀਵਨ ਦਾ ਜ਼ਿਕਰ ਕੀਤਾ। ਉਹ ਬਚਨ ਹੈ, ਪਹਿਲੇ ਪਿਆਰ ਲੱਗਾ ਥਣ ਦੁੱਧ। ਯਾਦ ਰੱਖਿਓ ਅੱਜ ਦੀ ਵਿਚਾਰ ਹੈ ਹਰ ਹਰ ਸੰਤ ਜਨਾ ਕੀ ਜੀਵਨ। ਥੋੜ੍ਹਾ ਜਿਹਾ ਦੂਜਾ ਆਪਾਂ ਖਰਜ਼ ਕਰਨੀ ਚਾਹੁੰਦਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸਾਂਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੋਵਾ ਤਨ ਨਾਸ, ਨਾਵੇਂ ਧੌਲੇ ਉਬੇ ਸਾਹ, ਦਸਵੇਂ ਦੱਦਾ ਹੋਵਾ ਸੁਆਹ। ਜੀਵਨ ਤਾਂ ਇਹ ਵੀ ਲਿਖਿਆ ਬਾਣੀ, ਇਹ ਵੀ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਹੈ ਨਾ। ਮਾਂ ਦੇ ਦੁੱਧ ਤੋਂ ਲੈ ਕੇ ਤੇ ਦਸਵੇਂ ਦੱਦਾ ਹੋਆ ਸੁਆਹ, ਮਰਨ ਤੋਂ ਬਾਅਦ ਅੱਗ ਵਿੱਚ ਸੜ ਕੇ ਰਾਖ ਹੋ ਜਾਣਾ। ਬਾਬਾ ਨਾਨਕ ਜੀ ਕਹਿੰਦੇ ਨੇ ਕੁਝ ਲੋਕਾਂ ਦੀ ਇਹ ਵੀ ਜ਼ਿੰਦਗੀ ਹੈ। ਪਰ ਯਾਦ ਰੱਖਿਓ ਉਹਦੇ ਵਿੱਚ ਸਿਮਰਨ ਦਾ ਜ਼ਿਕਰ ਨਹੀਂ, ਨਾਮ ਦਾ ਜ਼ਿਕਰ ਨਹੀਂ, ਸਿੱਧੇ ਸ਼ਬਦ ਨੇ, ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਪਹਿਲਾਂ ਦੁੱਧ ਦਾ ਪਤਾ ਹੈ, ਫਿਰ ਮਾਂ ਬਾਪ ਦਾ ਪਤਾ ਹੈ, ਤੀਜਾ ਭਈਆ ਭਾਬੀ ਬੇਬ ਭੈਣਾਂ ਭਰਾਵਾਂ ਤੇ ਭਰਜਾਈਆਂ ਦੇ ਘਰ ਦੇ ਜੀਆਂ ਦਾ ਪਤਾ ਹੈ, ਚੌਥਾ ਪਿਆਰ ਉਪੰਨੀ ਖੇਡ, ਚੌਥੇ ਸਿਰਫ ਆ ਖੇਡਣ ਦਾ ਪਤਾ ਹੈ, ਪੰਜਵੇਂ ਖਾਣ ਪੀਣ ਕੀ ਧਾਤ, ਪੰਜਵਾਂ ਜ਼ਿੰਦਗੀ ਦਾ ਪੜਾਏ ਖਾ ਲੈਣਾ ਪੀ ਲੈਣਾ ਮਸਤ ਰਹਿਣਾ, ਸੱਤਵੇਂ ਕਾਮ ਨਾ ਪੁੱਛੇ ਜਾਤ, ਸੱਤਵੀਂ ਅਵਸਥਾ ਜਦੋਂ ਵਾਸ਼ਨਾ ਵਿੱਚ ਪੂਰਨ ਤੌਰ 'ਤੇ ਲੁਪਤ ਹੋ ਜਾਂਦਾ। ਮਹਾਰਾਜ ਸ਼ਬਦ ਵਰਤਨੇ ਕਿ ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸਾਂਝ ਕੀ ਆ ਕਰਵਾਸ, ਸੱਤਵੀਂ ਅਵਸਥਾ ਗ੍ਰਿਸ਼ਤ ਧਾਰਨ ਕਰ ਲਿਆ, ਪਰਿਵਾਰ ਦਾ ਵਿਕਾਸ ਹੋਇਆ, ਅੱਠਵੇਂ ਕ੍ਰੋਧ ਹੋਵਾ ਤਾਂ ਨਾਸ, ਅੱਠਵੀਂ ਅਵਸਥਾ ਹੋਈ ਉੱਧਰੋਂ ਸਰੀਰ ਜਿਹੜਾ ਪੱਕਣ ਲੱਗ ਪਿਆ, ਬੁਢੇਪਾ ਆ ਗਿਆ, ਉੱਧਰ ਮਨ ਇੰਨਾ ਖਿਜਣ ਲੱਗ ਪਿਆ, ਅੱਠੇ ਪੈਰ ਬੰਦੇ ਦੇ ਮੱਥੇ 'ਤੇ ਤਿਉੜੀ ਮੁੱਕਦੀ ਨਹੀਂ, ਕ੍ਰੋਧ ਹੀ ਹੈ। ਫਿਰ ਬੇਨਤੀ, ਛੇਵੇਂ ਕਾਮ ਨਾ ਪੁੱਛੇ ਜਾਤ, ਸੱਤਵੇਂ ਸਾਂਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੋਵਾ ਤਨ ਨਾਸ। ਮਹਾਰਾਜ ਕਹਿੰਦੇ ਨੇ ਨਾਵੇਂ ਧੌਲੇ ਉਬੇ ਸਾਹ, ਕੇਸ ਚਿੱਟੇ ਹੋ ਗਏ, ਹੁਣ ਚੱਲ ਥੋੜ੍ਹਾ ਜਿਹਾ ਤੁਰਦਾ ਨਾਲ ਹੀ ਥੱਕ ਜਾਂਦਾ, ਫਿਰ ਬਹਿ ਜਾਂਦਾ, ਫਿਰ ਥੱਕ ਜਾਂਦਾ। ਮਹਾਰਾਜ ਕਹਿੰਦੇ ਦਸਵੇਂ ਦੱਦਾ ਹੋਆ ਸਵਾ, ਦਸਵਾਂ ਪੜਾ ਆਇਆ ਸੱਚ ਮੁੱਚ ਕਿ ਬੰਦਾ ਜਿਹੜਾ ਉਹ ਰਾਖ ਹੋ ਗਿਆ। ਮੈਂ ਖੈਰ ਸਿਰਫ ਇੱਕ ਬੇਨਤੀ, ਇੱਕ 10 ਬਣਾ ਨੇ। ਇੱਕ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਨਾਨਕ ਸਾਹਿਬ ਦਾ ਬਚਨ ਹੁੰਦਾ, ਉਹ 'ਚ ਸਿਰਫ ਇੱਕ ਇੱਕ ਤੋਕਾ ਪਾ ਲੈਂਦੇ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੇ ਇਸ ਸ਼ਬਦ ਦੇ, ਸਤਿਗੁਰੂ ਦੇ ਸ਼ਬਦ ਦੇ ਜਾਂ ਕਥਾ ਦਾ ਵਿਸ਼ਾ ਇਹ ਨਹੀਂ ਮੈਂ ਜੋ ਬੋਲ ਰਿਹਾ, ਬਸ ਇਸ ਕਰਕੇ ਬੇਨਤੀ ਕਰ ਰਿਹਾ ਵੀ ਇੱਕ ਪੱਖ ਜੀਵਨ ਦਾ ਇਹ ਵੀ ਹੈ ਸੰਸਾਰ ਵਿੱਚ। ਉਸ ਵਿੱਚ ਗੁਰਦੇਵ ਨੇ 4 ਪੜਾਅ ਦੱਸੇ ਨੇ, 10 ਨੇ ਉਸ ਵਿੱਚ। ਮਹਾਰਾਜ ਨੇ ਅਸਲ 'ਚ ਪਹਿਲਾ ਪੜਾਅ ਦੱਸਿਆ
ਕਿ ਪਹਿਲੇ ਪਹਿਰੇ ਰਹਿਣ ਕੈ ਵਣ ਜਾ ਰਿਹਾ ਮਿੱਤਰਾ ਹੁਕਮ ਭਇਆ ਗਰਭਾਸ, ਤੇਰੀ ਜ਼ਿੰਦਗੀ ਦਾ ਪਹਿਲਾ ਪੜਾਹ ਜਨਮ ਤੋਂ ਪਹਿਲਾਂ ਮਾਂ ਦੇ ਪੇਟ ਵਿੱਚ ਤੇਰਾ ਨਿਵਾਸ ਹੈ। ਦੂਸਰਾ, ਦੂਜੇ ਪਹਿਰੇ ਰਹਿਣ ਕੈ ਵਣ ਜਾ ਰਿਹਾ ਮਿੱਤਰਾ ਵਿਸਰ ਗਿਆ ਧਿਆਨ, ਦੂਜੀ ਤੇਰੀ ਜ਼ਿੰਦਗੀ ਦਾ ਪਹਿਰ ਪੜਾਹ ਹੈ ਕਿ ਜਨਮ ਹੋਇਆ ਤੈਨੂੰ ਸੱਚਮੁੱਚ ਪਰਮਾਤਮਾ ਦਾ ਧਿਆਨ ਵਿਸਰ ਗਿਆ, ਸੰਸਾਰ ਨੇ ਪ੍ਰਭਾਵਿਤ ਕਰ ਲਿਆ। ਤੀਸਰਾ ਵਚਨ ਹੈ ਕਿ ਤੀਜਾ ਪਹਿਰੇ ਰਹਿਣ ਕੈ ਵਣ ਜਾ ਰਿਹਾ ਮਿੱਤਰਾ ਧਨ ਜੋਬਨ ਸਿਉਂ ਚਿੱਤ, ਜਵਾਨੀ ਹੈ ਪੈਸਾ ਹੈ, ਹਰ ਵਕਤ ਸਿਰਫ ਦੋ ਗੱਲਾਂ ਸੁਰਤ ਵਿੱਚ ਚੱਲਦੀਆਂ ਨੇ, ਇੱਕ ਰੁਪਈਆ ਜਾਂ ਧਨ ਤੇ ਦੂਸਰਾ ਜੋਬਨ ਵਾਸ਼ਨਾ। ਚੌਥਾ ਮਹਾਰਾਜ ਕਹਿੰਦੇ ਨੇ ਚੌਥਾ ਪਹਿਰੇ ਰਹਿਣ ਕੈ ਵਣ ਜਾ ਰਿਹਾ ਮਿੱਤਰਾ ਲਾਵੀ ਆਇਆ ਖੇਤ, ਜਿਵੇਂ ਫਸਲ ਪੱਕਣ ਲਈ ਪੱਕ ਜਾਂਦੀ ਤੇ ਉਹਨੂੰ ਮਜ਼ਦੂਰ ਕੱਟਣ ਵਾਸਤੇ ਆ ਜਾਂਦੇ ਨੇ ਲਾਵੇ। ਕਹਿੰਦੇ ਚੌਥਾ ਤੇਰਾ ਪੜਾ ਹੈ ਜਦੋਂ ਬੁਢੇਪਾ ਆ ਗਿਆ, ਬਸ ਹੁਣ ਮੌਤ ਰੂਪੀ ਲਾਵੇ ਨੇ ਅੱਜ ਜਾਂ ਕੱਲ ਤੈਨੂੰ ਕੱਟ ਕੇ ਲੈ ਜਾਣਾ। ਮੈਂ ਬੇਨਤੀ ਕਰਾਂ ਜੀ ਗੁਰਮੁਖੋ, ਇੱਕ ਜ਼ਿੰਦਗੀ ਇਹ ਵੀ ਹੈ, ਪਰ ਜੇ ਨਾਮ ਚ ਬਾਣੀ ਚ ਸ਼ਬਦ ਚ ਨਹੀਂ ਰਸ ਮਾਣਿਆ ਤੇ ਬੰਦਾ ਇਸ ਨੂੰ ਵੀ ਆਪਣੀ ਜ਼ਿੰਦਗੀ ਸਮਝਦਾ ਹੈ। ਇਸ ਇੱਕ ਬਚਨ ਅਸੀਂ ਹੋਰ ਮਹਾਰਾਜ ਜੀ ਦਾ ਲੈ ਲਈਏ, ਬਹੁਤ ਸੌਖਾ ਰਹੇਗਾ ਅਰਥ ਕਰਨੇ। ਇੱਕ ਪਾਸਾ ਸਿਰਫ ਅਰਜ਼ ਕਰ ਰਹੇ ਹਾਂ, ਦੂਸਰਾ ਹਰ ਮਨੁੱਖ ਦੇ ਅੰਦਰ ਕੋਈ ਟਾਵਾਂ ਟਾਵਾਂ ਤਿੰਨ ਗੱਲਾਂ ਤਕਰੀਬਨ ਹਰ ਬੰਦੇ ਦੇ ਅੰਦਰ ਚੱਲਦੀਆਂ ਨੇ, ਸਫ਼ਰ ਕਰਦੀਆਂ ਨੇ ਫੁਰਨੇ ਰੂਪ 'ਚ। ਸਭ ਤੋਂ ਪਹਿਲਾਂ ਇਹ ਖਿਆਲ ਹੁੰਦਾ ਹੈ ਕਿ ਮੈਂ ਬਹੁਤ ਲੰਮਾ ਸਮਾਂ ਸਰੀਰਕ ਤੌਰ 'ਤੇ ਜੀ ਕੇ ਜਾਵਾਂ, ਕਹਿਣ ਤੋਂ ਮੁਰਾਦ ਛੇਤੀ ਮੌਤ ਨਾ ਆਵੇ ਜੀਏ। ਮਹਾਰਾਜ ਕਹਿੰਦੇ ਨੇ ਜੇ ਜੁਗ ਚਾਰੇ ਆਰਜਾ ਹੋਰ ਦਸੋਹਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ। ਧਰਤੀ ਦਾ ਕੋਈ ਟੁਕੜਾ ਐਸਾ ਨਹੀਂ ਜਿਹਦੇ 'ਤੇ ਲੋਕਾਂ ਨੂੰ ਇਹ ਪਤਾ ਨਾ ਹੋਵੇ ਫਲਾਣਾ ਬੰਦਾ ਇਸ ਧਰਤੀ 'ਤੇ, ਹਰ ਬੰਦਾ ਤੈਨੂੰ ਜਾਣਦਾ ਹੋਵੇ। ਨਵਾਂ ਖੰਡਾਂ ਵੀ ਜਾਣੀ ਹੈ, ਨਾਲ ਚੱਲੇ ਸਭ ਕੋਏ, ਅਤੇ ਕਮਾਲ ਦੀ ਗੱਲ ਕੋਈ ਬੰਦਾ ਵਿਰੋਧੀ ਨਹੀਂ, ਨਾਲ ਚੱਲੇ ਸਭ ਕੋਏ, ਚੰਗਾ ਨਾਂ ਰਖਾਏ ਕੈ ਜਸ ਕੀਰਤ ਜਗ ਲੇ, ਨਾਂ ਵੀ ਚੰਗਾ ਹੋਵੇ ਵੀ ਸੱਚੀਮੁੱਚ ਕੋਈ ਨਾ ਮਾੜਾ ਕਹਿ। ਜਸ ਕੀਰਤ, ਇੱਥੇ ਜਸ ਕੀਰਤ ਦਾ ਅਰਥ ਸਿਮਰਨ ਨਹੀਂ ਕਿ ਉਸ ਦੇ ਭੋਗ ਤੇ ਹਰ ਬੰਦਾ ਕਹਿ ਵੀ ਇਹਦੇ ਵਰਗਾ ਬੰਦਾ ਕੋਈ ਨਹੀਂ ਸੀ ਚੰਗਾ। ਤੇ ਉਂਝ ਵੀ ਵੈਸੇ ਯਾਦ ਰੱਖਿਓ, ਭਾਈ ਸਾਹਿਬ ਜਾਣਦੇ ਆ ਇਸ ਸਮਾਜ ਦਾ ਸੁਭਾਅ ਹੈ, ਮਰਨ ਤੋਂ ਬਾਅਦ ਅਕਸਰ ਮਾੜਿਆਂ ਨੂੰ ਵੀ ਲੋਕ ਚੰਗਾ ਕਹਿਣ ਲੱਗ ਪੈਂਦੇ। ਹਾਲਾਂ ਐਸੀ ਗੱਲ ਅਸੀਂ ਕਰ ਨਹੀਂ ਸਕਦੇ ਕਿਉਂਕਿ ਜੋ ਕੁਝ ਅਸੀਂ ਭੋਗਾਂ ਤੇ ਸ਼ਬਦ ਵਰਤਨੇ, ਅਸੀਂ ਦੌਲਤ ਨੂੰ ਵੇਖ ਕੇ ਪਦਵੀ ਨੂੰ ਦੇਖ ਕੇ। ਇੱਕ ਮੈਂ ਹੋਰ ਬੇਨਤੀ ਕਰਾਂ, ਮੰਨ ਲਓ ਜਿਸ ਬੰਦੇ ਦੇ ਭੋਗ ਤੇ ਬਹੁਤ ਬੰਦੇ ਇਕੱਠੇ ਹੋ ਜਾਣ ਤੇ ਬੋਲਦੇ ਕਹਿੰਦੇ ਆ ਇਹ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਇਸ ਬੰਦੇ ਨੂੰ ਰੱਬ ਦੇ ਘਰ 'ਚ ਜ਼ਰੂਰ ਥਾਂ ਮਿਲ ਗਈ ਹੋਵੇਗੀ, ਪਿਆਰਿਓ ਬਿਲਕੁਲ ਝੂਠ ਜੇ ਜਿਹੜੇ ਗੁੰਮਨਾਮ ਸ਼ਹਾਦਤਾਂ ਪਾ ਗਏ ਉਹਨਾਂ ਦੇ ਤਾਂ ਭੋਗ ਵੀ ਕਿੰਨੀ ਪਏ ਕਿ ਉਹਨਾਂ ਨੂੰ ਰੱਬ ਦੇ ਘਰ ਵਿੱਚ ਥਾਂ ਨਹੀਂ। ਇਹ ਕੋਈ ਪੈਮਾਨਾ ਨਹੀਂ। ਗੁਰੂ ਸਾਹਿਬ ਕਹਿੰਦੇ ਆ ਕਿ ਦੇਖ ਜਸ ਕੀਰਤ ਜਗ ਲੇ, ਪਰ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ ਇਹ ਜ਼ਿੰਦਗੀ ਥੋੜਾ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਇੰਨਾ ਵੱਡਾ ਬੰਦਾ 40 ਯੁਗ ਉਮਰ ਹਰ ਥਾਂ ਤੇ ਚੱਲੇ, ਪਰ ਬਾਬਾ ਜੀ ਕਹਿੰਦੇ ਆ ਸਿਮਰਨ ਕੋਈ ਨਹੀਂ, ਨਾਮ ਨਹੀਂ, ਬੰਦਗੀ ਤੋਂ ਵਿਖਾਉਣਾ, ਸੱਚਮੁੱਚ ਪਰਮਾਤਮਾ ਦੇ ਘਰ ਵਿੱਚ ਕੀੜਿਆਂ ਵਿੱਚੋਂ ਨੀੜਾ ਨਿੱਕਾ ਕੀੜਾ ਥਾਪਿਆ ਗਿਆ। ਚਲੋ ਇਹ ਸੀ ਇੱਕ ਪੱਖ, ਹਾਲੇ ਇਹਦਾ ਅੱਜ ਵਿਸ਼ਾ ਨਹੀਂ, ਪਰ ਮੈਂ ਬੇਨਤੀ ਕਰਾਂਗਾ ਸੰਤ ਜਨ ਦਾ ਜੀਵਨ ਕੀ ਹੈ। ਹਰ ਹਰ ਸੰਤ ਜਨਾਂ ਕੀ ਜੀਵਨ, ਪਰਮੇਸ਼ਵਰ ਦਾ ਨਾਮ ਹਰੀ ਕਾ ਨਾਮ, ਅਸਲ 'ਚ ਸੰਤ ਦੀ ਜ਼ਿੰਦਗੀ ਪਰਮਾਤਮਾ ਦੀ ਇਬਾਦਤ ਹੈ, ਸੰਤ ਦਾ ਜੀਵਨ ਪਰਮਾਤਮਾ ਦੀ ਬੰਦਗੀ ਹੈ, ਸੰਤ ਦਾ ਜੀਵਨ ਅੱਠੇ ਪੈਰ ਕਰਤਾਰ ਦੇ ਰੰਗ ਵਿੱਚ ਰੱਤੇ ਰਹਿਣਾ ਹੈ। ਇੱਥੇ ਹੋਰ ਵੀ ਵੇਰ ਮੈਂ ਆਪ ਜੀ ਨੂੰ ਦੇ ਦਿਆਂ। ਮੈਨੂੰ ਪਤਾ ਹੈ ਕਿ ਸਾਜੇ ਵਿਸ਼ੇ ਸ਼ਬਦ ਸੰਬੰਧੀ ਬੜੀ ਖਿੱਚਤੂਕ ਹੈ, ਚਲੋ ਉੱਧਰ ਨਹੀਂ, ਪਰ ਇੱਥੇ ਸੰਤ ਸ਼ਬਦ ਜੇ ਆਇਆ ਤੇ ਆਪਣੇ ਮਨ ਵਿੱਚ ਫੁਰਨੇ ਉਹਨਾਂ ਲੋਕਾਂ ਪ੍ਰਤੀ ਮਤ ਬਣਾਇਓ ਕਿ ਜਿਹੜੇ ਲਫ਼ਜ਼ ਸੰਤ ਵਰਦੇ ਆ ਪਰ ਅੰਦਰ ਅਸੰਤ ਤੇ ਅਨਾੜੀ ਨੇ, ਇਹ ਉਹਨਾਂ ਸੰਬੰਧੀ ਫੁਰਨੇ ਬਣਾ ਕੇ ਚੱਲਿਓ ਕਿ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨਮੰਤ, ਧਨ ਸੇ ਸਈ ਨਾਨਕਾ ਪੂਰਨ ਸੋਈ
संत प्यारो है हर हर संत जना की जीवन। संत दा जीवन अठे पैर करतार दे रंग विच परमात्मा दे रंग विच रते रहना। गुरु साहिब जी ने एक वैसे तो हर चीज की परिभाषा हर लफ्ज की परिभाषा दी जी गुरु ग्रंथ साहिब जी। मैं एक बार इत्थे अर्ज की सी शायद हजूर दे पुरब नूं कोई शब्द तुसी रूहानी लै लो हर शब्द दे अर्थ गुरु ग्रंथ साहिब दी बाणी ने बड़े विलखण और अपने ढंग नाल कीते। मैं एक बेनती करा मान लो हुण संत शब्द आया असी अर्थ करांगे सत नूं जिहड़ा प्राप्त हो गया उंज वैसे गहराई च जाण वाले संत लफ्ज दे अखरी अर्थ भी कर दे। जे असी मात्रा तो बिना लिखिए ससा नन्ना ते तत्ता तां संत बनेगा पर बाणी शब्द ज्यादा सस्से ते टिप्पी तत्ता हुंदा संत पर इहदी अर्थ करन वाले कहिंदे आ कि सस्से दा मतलब जिहड़ा सिमरन सेवा सत ते सत संगत दा धारनी है पहला गुण उहदा ओ जिहड़ा सिमरन सेवा सत संगत दा धारनी है सत दा धारनिक है ते जिहड़ा टिप्पी नासका है जां शब्द वरता नन्ना अखर बनेगा इहदा अर्थ सिमरन सेवा सत संगत ते अहंकारी नहीं वह निम्रता दे विच जींदा है सब दे चरणां दी धूड़ बन के रहिंदा है। ते तीसरा अखर तत्ता तत्ते दा अर्थ वह इन्ना त्यागी पुरख है प्यारियो संसार दा त्याग करना सौखा जे पर मन दी वासना नू त्यागना बड़ा मुश्किल है। रब दा संत जन सिमरन सेवा दी बदौलत गुरु कृपा दी बख्शिश नाल निम्रता विच रह के अपनी वासना दा भी त्याग कर देंदा असल चो संत है। पर बाणी च शब्द आउंदा आठ पैर निकट कर जाने प्रभ का किया मीठा मन है हर हर नाम हर हर संत जना की जीवन। अठे पैर परमात्मा नू अंग संग जानता है। महाराज कहिंदे ने आठ पैर निकट कर जाने प्रभ का किया मीठा मन है एक नाम संतन आधार खोए रहे सब की पग शहर। संत रहत सुनो मेरे भाई हे मेरे वीरो आओ संतां दे जीवन दी रहत सुनो वहां की महिमा कथन ना जाई पर उहनां दी जीवन नू कोई बयान नहीं कर सकता। संत रहत सुनो मेरे भाई वहां की महिमा कथन ना जाई वर्तन जाके केवल नाम उहनां दा वर्तन विखार सिर्फ नाम है आनंद रूप कीर्तन विश्राम सचमुचो कीर्तन विच आनंदत ने लोक भटकदे आ पर सिमरन विच जीण वाला महापुरख वो अंतर आत्मे पूर्ण विश्राम विच है। मैं बेनती है जी पहली कि प्रभु दे संत जन उन्हां दा जीवन सिर्फ नाम है। गुरमुखो गुरबाणी ने इस जीवन दा जिक्र बहुत वारी कीता है कि नाम असल च जिंदगी है। आप गुरु नानक साहब जी दे अमृत बचन पढ़ते हो आखा जीवा ए है हर हर संत जना की जीवन। आखा जीवा जे मैं आखना वा तो जिंदगी है विसरै मर जाऊं जे विसर जाए तो मौत है। आखा जीवा विसरै मर जाऊं आखन औखा साचा नाऊं साचे नाम की लागै भूख उत भूखे खाए चलिए दुख सो क्यों विसरै मेरी माए। हे मेरी मां मैनू परमात्मा क्यों विसरे। संत जन दा जीवन बंदगी है दम दम सदा संभालदा दम ना पिरथा जाए उहदा एक भी सवास इबादत तो बिना बंदगी तो बिना सिमरन तो बिना लिख। इस नूं गुरु साहिब ने गाथा विच कहा हजूर ने फरमाया कि मरणंग बिसरनंग हर गोबिंद है। परमात्मा दे संत जन दी मौत शरीरक मौत इस तरह नहीं जिस दिन गोबिंद विसर जाए सचमुच गोबिंद दा विसरना मौत है। जीवन हर नाम त्यावण है उन्हां दी जिंदगी केवल परमात्मा दा नाम त्यावना है। इहनूं सतगुरु ने कहा साच पदार्थ गुरमुख लहो प्रभ का भाणा सत कर सहो जीवत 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 रहो। हर हर संत जना की जीवन जीवत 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 रहो। महाराज कहिंदे आ पिया है भाई कि अपने परमात्मा नूं तू रोज जप राम रसायण नित उठ पीवो। जिहड़ा रोजाना प्रभु दे नाम विच रचिया है सचमुच उहदा जीवन। अगली एक बेनती समझण वास्ते कि इह तां वाहिगुरु तरस करे असीं तां कथा वाले कथा ही करने आ जी
ਸ਼ਬਦ ਇਕੱਠੇ ਕਰ ਲੈ, ਪ੍ਰਮਾਣ ਇਕੱਠੇ ਕਰ ਲੈ, ਠੀਕ ਹੈ ਇੱਕ ਸੇਵਾ ਹੈ। ਅਸਲੀ ਜੀਵਨ ਤਾਂ ਉਦਨ ਸ਼ੁਰੂ ਹੁੰਦਾ ਜਿੱਦਣ ਆਤਮਕ ਜੀਵਨ ਸ਼ੁਰੂ ਹੋ ਜਾਏ, ਸਿਮਰਨ ਸ਼ੁਰੂ ਹੋਵੇ। ਕਈ ਵਾਰੀ ਦੇਖਣ ਵਿੱਚ ਮਿਲਦਾ ਕਿ ਰੱਬ ਦਾ ਸੰਤ ਜਾਨੀ ਇਬਾਦਤ ਜੁੜਿਆ ਅਤੇ ਇਹਦਾ ਹਰ ਇੱਕ ਬੰਦੇ ਨੂੰ ਪਤਾ ਨਹੀਂ। ਜੇ ਕਹੀਏ ਵੀ ਕਿਸੇ ਦੇ ਅੰਦਰ ਦੇ ਜੀਵਨ ਨੂੰ ਕੋਈ ਦੂਜਾ ਜਾਣਦਾ, ਮੈਂ ਤਾਂ ਇੱਕੋ ਗੱਲ ਕਹਿੰਦਾ, ਜਾਂ ਬੰਦਾ ਖੁਦ ਜਾਣਦਾ ਮੈਂ ਕੀ ਹਾਂ, ਗੁਰੂ ਜਾਣਦਾ ਅਤੇ ਜਾਂ ਪਰਮੇਸ਼ਵਰ ਜਾਣਦਾ ਇਸ ਬੰਦੇ ਦੇ ਅੰਦਰ ਕੀ ਹੈ। ਇੱਕ ਵਾਰੀ ਗੁਰੂ ਅਰਜਨ ਦੇ ਮਹਾਰਾਜ ਜੀ ਨੂੰ ਕਿਸੇ ਸੱਜਣ ਨੇ ਇਹ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਕਿਰਪਾ ਕਰੋ, ਗੁਰੂ ਨਾਨਕ ਸਾਹਿਬ ਆਪਣੀ ਬਾਣੀ 'ਚ ਇੱਕ ਬਚਨ ਕਹਿੰਦੇ ਆ ਕਿ ਗੁਰਮੁਖ ਨਾਮ ਦਾਨ ਇਸ਼ਨਾਨ, ਅਤੇ ਇਸੇ ਵਿੱਚ ਇੱਕ ਬਚਨ ਕਹਿੰਦੇ ਆ ਗੁਰਮੁਖ ਰੋਮ ਰੋਮ ਹਰ ਧਿਆਵੈ। ਸਾਨੂੰ ਇਹ ਦੱਸੋ ਵੀ ਜਿਹੜਾ ਗੁਰਮੁਖ ਰੋਮ ਰੋਮ ਹਰ ਧਿਆਵੈ ਹੈ, ਇਹ ਸੱਚਮੁੱਚ ਕੋਈ ਹੈ ਐਸਾ ਕਿ ਜਿਹਦਾ ਰੋਮ ਰੋਮ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੋਵੇ? ਅਤੇ ਗੁਰੂ ਕਾਲ ਵਿੱਚ ਇਸ ਤਰ੍ਹਾਂ ਬੜੀਆਂ ਉਦਾਹਰਨਾਂ ਨੇ ਜੀ, ਜਦੋਂ ਕਈ ਵਾਰੀ ਕਈ ਸਿੱਖ ਪ੍ਰਸ਼ਨ ਕਰਦੇ ਸਨ ਅਤੇ ਗੁਰੂ ਸਾਹਿਬ ਉਹਨਾਂ ਸਿੱਖਾਂ ਕੋਲ ਤੋਰ ਦਿੰਦੇ ਸਨ ਜਿਨ੍ਹਾਂ ਦਾ ਪ੍ਰੈਕਟੀਕਲ ਜੀਵਨ ਹੁੰਦਾ ਸੀ। ਜਿਵੇਂ ਭਾਈ ਗੁਰਮੁਖ ਪੁੱਛਦਾ, ਮਹਾਰਾਜ ਕੋਈ ਹਰਕ ਸੋਗ ਤੋਂ ਨਿਰਲੇਪ ਹੈ? ਅਤੇ ਗੁਰੂ ਸਾਹਿਬ ਜੀ ਕਹਿੰਦੇ ਆ, ਤੂੰ ਭਾਈ ਭਿਖਾਰੀ ਦੇ ਘਰ ਚਲਾ ਜਾ। ਜੇ ਮਾਤਾ ਗੁਜਰੀ ਜੀ ਪੁੱਛਦੇ ਆ ਕੋਈ ਬ੍ਰਹਮ ਗਿਆਨੀ ਸੁਖਮਨੀ ਸਾਹਿਬ ਦੀ ਅਸ਼ਟਪਦੀ ਜਿਹੜੀ ਕਹਿ ਰਹੀ ਹੈ, ਅਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਬਾਬਾ ਰਾਮ ਕੁਇਰ ਜੀ ਆਉਣ ਵਾਲੇ। ਮੈਂ ਬੇਨਤੀ ਕਰਾਂ, ਗੁਰੂ ਕਾਲ ਵਿੱਚ ਵੀ ਸੀ ਜਦੋਂ ਪੁੱਛਣਾ, ਮਹਾਰਾਜ ਨੇ ਕਹਿਣਾ ਫਲਾਣੇ ਸਿੱਖ ਕੋਲ ਚਲੇ ਜਾਓ। ਹੁਣ ਇਹਨਾਂ ਨੂੰ ਪੁੱਛਿਆ ਵੀ ਆਹ ਜਿਹੜਾ ਨਾਮ ਜੀਵਨ ਨਾਮ ਬੰਦਗੀ ਰੋਮ ਰੋਮ ਧਿਆਉਣਾ, ਫਿਰ ਸਤਿਗੁਰੂ ਕੋਈ ਐਸਾ? ਮਹਾਰਾਜ ਜੀ ਕਹਿੰਦੇ ਆ ਕਿ ਤੁਸੀਂ ਭਾਈ ਬੰਨੋ ਦੇ ਘਰ ਚਲੇ ਜਾਓ। ਸੁਣੋ ਇਸ ਬੇਨਤੀ, ਭਾਈ ਬੰਨੋ ਦੇ ਘਰ ਚਲੋ। ਉਹ ਸੱਜਣ ਭਾਈ ਬੰਨੋ ਦੇ ਕੋਲ ਚਲਾ ਗਿਆ ਜੀ, ਅਤੇ ਭਾਈ ਬੰਨੋ ਜੀ ਦਾ ਜਿਹੜਾ ਕਾਰੋਬਾਰ ਸੀ, ਕੰਮ ਸੀ, ਉਹ ਘਿਓ ਵੇਚਣ ਦਾ ਸੀ ਕਿ ਉਹਨਾਂ ਨੇ ਮੱਖਣ ਪਿਘਲਾ ਕੇ ਘਿਓ ਬਣਾਉਣਾ, ਉਹਨੂੰ ਪੈਕ ਕਰਨਾ। ਭਾਂਡੇ ਪਹਿਲਾਂ ਮਿੱਟੀ ਦੇ ਹੁੰਦੇ ਸਨ। ਇਹ ਸੱਜਣ ਜਿਹੜਾ ਰੂਹਾਨੀ ਪ੍ਰਸ਼ਨ ਲੈ ਕੇ ਗਿਆ, ਇਹ ਸਵਾਲ ਲੈ ਕੇ ਗਿਆ ਵੀ ਕੋਈ ਐਸਾ ਹੈ ਕਿ ਜਿਹੜੀ ਬਾਣੀ ਕਹਿ ਰਹੀ ਹੈ ਗੁਰਮੁਖ ਰੋਮ ਰੋਮ ਹਰ ਧਿਆਵੈ। ਇਹ ਭਾਈ ਸਾਹਿਬ ਜੀ ਦੀ ਦੁਕਾਨ 'ਤੇ ਚਲਾ ਗਿਆ, ਹੱਟੀ 'ਤੇ ਪਹੁੰਚ ਗਿਆ। ਕੀ ਦੇਖਿਆ? ਭਾਈ ਬੰਨੋ ਜੀ ਗ੍ਰਾਹਕਾਂ ਨੂੰ ਮਿਲ ਰਹੇ ਨੇ, ਕੰਮ ਕਾਰ ਕਰ ਰਹੇ ਆ, ਬੋਲਦੇ ਆ, ਪਰ ਉੱਥੇ ਗ੍ਰਾਹਕ ਇੱਕ ਘਿਓ ਖਰੀਦਣ ਆ ਗਿਆ, ਉਹਦੇ ਨਾਲ ਬਹਿਸ ਮੁਬਹਿਸਾ ਹੋ ਰਿਹਾ। ਨਾ ਤਾਂ ਭਾਈ ਸਾਹਿਬ ਘੱਟ ਤੋਲਦੇ ਆ ਅਤੇ ਨਾ ਕਿਸੇ ਤੋਂ ਵੱਧ ਪੈਸੇ ਲੈਂਦੇ ਆ। ਇਹ ਜਦੋਂ ਆਪਸ 'ਚ ਬਹਿਸ ਹੋ ਰਹੀ ਸੀ ਅਤੇ ਉਸ ਵਕਤ ਉਸ ਪ੍ਰਸ਼ਨ ਕਰਨ ਵਾਲੇ ਦੇ ਮਨ ਵਿੱਚ ਆਇਆ ਕਿ ਗੁਰੂ ਅਰਜਨ ਦੇਵ ਸਮਰੱਥ ਨੇ ਉਹਨਾਂ ਭੇਜਿਆ, ਪਰ ਇਹ ਬੰਦਾ ਮੈਂ ਦੇਖ ਰਿਹਾ ਕਿ ਥੋੜ੍ਹੇ ਜਿਹੇ ਘਿਓ ਦੇ ਬਦਲੀ ਬਹਿਸ ਪਾ ਕਰ ਰਿਹਾ, ਇਹ ਕੀ ਇਹਦੇ ਅੰਦਰ ਰੋਮ ਰੋਮ ਕਰਕੇ ਨਾਮ ਚੱਲਦਾ ਹੋਵੇਗਾ? ਥੋੜ੍ਹਾ ਜਿਹਾ ਸਮਾਂ ਰੁਕਿਆ ਜੀ, ਸ਼ੰਕਾ ਪੈਦਾ ਹੋਇਆ, ਵਾਪਸ ਮੁੜਨ ਲੱਗਾ। ਉਸ ਵਕਤ ਭਾਈ ਬੰਨੋ ਜੀ ਨੇ ਆਵਾਜ਼ ਦਿੱਤੀ, ਕਹਿਣ ਲੱਗੇ, ਸੱਜਣਾ ਕਿਉਂ ਵਾਪਸ ਤੁਰਿਆ? ਤੇਰਾ ਤਾਂ ਸ਼ੰਕਾ ਹੀ ਨਹੀਂ ਨਿਵਰਤ ਹੋਇਆ ਜੀ, ਆਤਮਦਰਸ਼ੀ ਸਾਨੂੰ ਗੁਰਮੁਖ। ਕਹਿਣ ਲੱਗੇ, ਇੱਕ ਕੰਮ ਕਰ, ਅੰਦਰ ਨਾ ਪਏ ਨੇ ਭਾਂਡੇ ਤਿੰਨ, ਸੁਣਿਓ, ਇੱਕ ਵਿੱਚ ਪਾਣੀ ਹੈ, ਇੱਕ ਭਾਂਡਾ ਖਾਲੀ ਹੈ, ਅਤੇ ਇੱਕ ਭਾਂਡੇ ਦੇ ਵਿੱਚ ਘਿਓ ਪਿਆ, ਪਰ ਤੂੰ ਇੱਕ ਹਿੰਮਤ ਮਾਰ, ਮੈਂ ਤੇਰੇ ਸਵਾਲ ਦਾ ਉੱਤਰ ਜ਼ਰੂਰ ਦੇਣਾ, ਪਰ ਮੂੰਹ ਖੋਲ੍ਹਣ ਤੋਂ ਬਿਨਾਂ, ਉੱਤੋਂ ਭਾਂਡੇ ਬੰਦ ਨੇ, ਮੂੰਹ ਖੋਲ੍ਹਣ ਤੋਂ ਬਿਨਾਂ ਉਹ ਭਾਂਡਾ ਚੁੱਕ ਕੇ ਲਿਆ ਜਿਸ ਭਾਂਡੇ ਵਿੱਚ ਘਿਓ ਭਰਿਆ ਹੋਇਆ ਹੈ। ਉਹ ਅੰਦਰ ਚਲਾ ਗਿਆ ਜੀ। ਹੁਣ ਜਾਂਦਿਆਂ ਸਾਰ ਜਿਹੜੇ ਭਾਂਡੇ 'ਚ ਘਿਓ ਸੀ ਮਿੱਟੀ ਦੇ, ਉਹਨੇ ਉਹ ਭਾਂਡਾ ਉਹ ਬਰਤਨ ਉਠਾ ਲਿਆ, ਭਾਂਡਾ ਚੁੱਕ ਲਿਆ, ਬਾਹਰ ਆਇਆ, ਪਰ ਉਹਨੇ ਉੱਪਰੋਂ ਉਹਦੇ ਕੱਪੜਾ ਜੋ ਬੰਨਿਆ ਸੀ, ਮੂੰਹ ਸ਼ਬਦ ਸਮਝ ਗਿਆ ਨਾ, ਜਿਹੜਾ ਉੱਪਰੋਂ ਢੱਕਿਆ ਹੋਇਆ ਸੀ ਉਹ ਖੋਲ੍ਹਿਆ ਨਹੀਂ, ਉਹ ਲੈ ਕੇ ਆ ਗਿਆ। ਅਤੇ ਭਾਈ ਸਾਹਿਬ ਹੱਸ ਕੇ ਪੁੱਛਦੇ ਆ, ਤੂੰ ਕੰਮ ਘਿਓ ਦਾ ਤਾਂ ਨਹੀਂ ਕਰਦਾ? ਕਹਿੰਦਾ ਨਾ। ਕਹਿੰਦੇ, ਤੇਰੇ ਸਾਹਮਣੇ ਆ ਦੋ ਤਿੰਨ ਭਾਂਡੇ ਪਏ ਸਨ, ਪਰ ਮੈਂ ਤੈਨੂੰ ਕਿਹਾ ਵੀ ਉੱਪਰ ਵਾਲਾ ਢੱਕਣ ਉਠਾਉਣ ਤੋਂ ਬਿਨਾਂ ਤੂੰ ਲੈ ਕੇ ਆ ਜਿਸ ਭਾਂਡੇ 'ਚ ਘਿਓ ਭਰਿਆ ਹੈ, ਤੈਨੂੰ ਕਿਵੇਂ ਪਤਾ ਲੱਗ ਗਿਆ ਇਸ ਵਿੱਚ ਘਿਓ ਹੈ?
ਉਪਰੋਂ ਤਾਂ ਬਰਤਨ ਦਾ ਮੂੰਹ ਬੰਦ ਹੈ, ਉੱਤੇ ਕੱਪੜਾ ਬੰਨਿਆ। ਉਹ ਹੱਸ ਕੇ ਕਹਿੰਦਾ, ਭਾਈ ਸਾਹਿਬ ਇਹ ਤਾਂ ਬੱਚੇ ਨੂੰ ਹੀ ਪਤਾ ਲੱਗ ਜਾਂਦਾ ਹੈ ਕਿ ਜਿਸ ਭਾਂਡੇ ਵਿੱਚ ਘਿਓ ਭਰਿਆ ਹੋਵੇ, ਇਹਦੇ ਜਿਹੜੇ ਮੁਸਾਮ ਨੇ ਮਿੱਟੀ ਦੇ ਭਾਂਡੇ ਦੇ, ਇਹਨਾਂ ਵਿੱਚ ਘਿਓ ਰਚ ਜਾਂਦਾ ਹੈ, ਉਹ ਥੰਧਿਆਈ ਜਿਹੜੀ ਹੈ, ਚਿਕਨਾਹਟ ਜਿਹੜੀ ਹੈ, ਉਹ ਭਾਂਡੇ ਦੇ ਬਾਹਰ ਆ ਜਾਂਦੀ ਹੈ। ਮੈਨੂੰ ਤਾਂ ਪਤਾ ਲੱਗ ਗਿਆ ਇਹਦੇ ਬਾਹਰ ਘਿਓ ਦੀ ਚਿਕਨਾਹਟ ਹੈ। ਭਾਈ ਸਾਹਿਬ ਪ੍ਰੇਮ ਨਾਲ ਕਹਿੰਦੇ, ਗੁਰਮੁਖਾ ਜੇ ਭਾਂਡੇ ਵਿੱਚ ਨਿਰੰਤਰ ਘਿਓ ਪਿਆ ਰਹੇ ਤੇ ਉਹਦੇ ਮੁਸਾਮ ਰਾਹੀਂ ਉਸ ਭਾਂਡੇ ਦੇ ਘਿਓ ਵਿੱਚੋਂ ਚਿਕਨਾਹਟ ਘਿਓ ਦੀ ਬਾਹਰ ਦਿਸਣ ਲੱਗ ਪੈਂਦੀ ਏ, ਬਾਹਰ ਆ ਜਾਂਦੀ ਏ, ਗੁਰਮੁਖਾ ਇਹ ਸਰੀਰ ਭਾਂਡਾ ਹੈ ਜਿਹਦੇ ਵਿੱਚ ਨਿਰੰਤਰ ਗੁਰੂ ਦਾ ਨਾਮ ਜਪਿਆ ਜਾਏ, ਇੱਕ ਦਿਨ ਐਸੀ ਕਿਰਪਾ ਹੁੰਦੀ ਇਹਦੇ ਰੋਮ ਰੋਮ ਵਿੱਚੋਂ ਨਾਮ ਨਿਕਲਣ ਲੱਗ ਪੈਂਦਾ ਹੈ। ਫਿਰ ਬੇਨਤੀ ਸੀ, ਜਿਵੇਂ ਭਾਂਡੇ ਵਿੱਚ ਪਿਆ ਹੋਇਆ ਘਿਓ ਭਾਂਡੇ ਦੇ ਰਾਹੀਂ ਬਾਹਰ ਆ ਜਾਂਦਾ ਮੁਸਾਮਾ ਰਾਹੀਂ, ਗੁਰਮੁਖੋ ਜਿਸ ਦੇ ਅੰਦਰ ਗੁਰੂ ਜੀ ਦਾ ਨਾਮ ਚਲਾ ਜਾਏ ਉਹਦੀ ਅਸਲ 'ਚ ਜ਼ਿੰਦਗੀ ਹੀ ਨਾਮ ਹੁੰਦੀ ਹੈ। ਜਿਹਨੂੰ ਬਾਬਾ ਜੀ ਨੇ ਕਿਹਾ, ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਤਿਆਏ, ਬਿਨ ਨਾਮ ਹੈ ਜੀਵਨ ਨਾ ਥੀਏ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਗੁਰੂ ਸਾਹਿਬ ਜੀ ਨੇ ਅੱਜ ਜਿਹੜਾ ਹੁਕਮ ਬਖਸ਼ਿਆ, ਆਓ ਇਹਦੇ ਅਖਰੀ ਅਰਥ, ਹਰ ਹਰ ਸੰਤ ਜਨਾਂ ਕੀ ਜੀਵਨ, ਹਰੀ ਦੇ ਸੰਤ ਜਨ ਉਹਨਾਂ ਦਾ ਅਸਲੀ ਜੀਵਨ ਹੈ ਹਰੀ ਹਰੀ ਪਰਮਾਤਮਾ ਵਾਹਿਗੁਰੂ ਵਾਹਿਗੁਰੂ ਜਪਣਾ, ਬਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ ਰਾਮ ਨਾਮ ਰਸ ਪੀਵਨ। ਇਸ ਤੁਕ ਨੂੰ ਅਸੀਂ ਤਿੰਨ ਗੀਤਿਆਂ ਵਿੱਚ ਵਿਸ਼ਰਾਮ ਦੇ ਕੇ ਪਾਠ ਕੀਤਾ। ਬਿਖੈ ਰਸ ਭੋਗ, ਬਿਖ ਦਾ ਲਫਜ਼ੀ ਅਰਥ ਹੈ ਜ਼ਹਿਰ, ਬਿਖ ਦਾ ਅਰਥ ਮਾਇਆ ਵੀ ਹੈ, ਰਸ ਦਾ ਅਰਥ ਹੁੰਦਾ ਨਿਚੋੜ, ਭੋਗ ਦਾ ਅਰਥ ਹੈ ਉਹਨੂੰ ਮਾਨਣਾ, ਉਹਨੂੰ ਜੀਵਨ 'ਚ ਹੰਢਾਉਣਾ। ਆਮ ਸੰਸਾਰ ਦੇ ਲੋਕ ਜਿਹੜੇ ਨੇ ਉਹ ਸੱਚਮੁੱਚ ਵਿਸ਼ੇ ਵਕਾਰਾਂ ਦੇ ਰਸਾਂ ਨੂੰ ਭੋਗਦੇ ਆ। ਅਤੇ ਜੇ ਮੰਨ ਲਓ ਜਿਹੜਾ ਸੰਤ ਜਨ ਆਪਾਂ ਕਹਾਂਗੇ, ਗੁਰੂ ਅਰਜਨ ਸਾਹਿਬ ਕਹਿੰਦੇ ਸੰਸਾਰ ਵਿੱਚ ਰਹਿੰਦੇ ਹਾਂ, ਉਹਦੇ ਅੰਦਰ ਜੀਵ ਦਾ ਚਸਕਾ ਨਹੀਂ, ਉਹਦੇ ਅੰਦਰ ਸੁਣਨ ਦੀ ਕੋਈ ਲਾਲਸਾ ਨਹੀਂ, ਉਹਦੇ ਵਿੱਚ ਅੱਖਾਂ ਨਾਲ ਦੇਖਣ ਦੀ ਕੋਈ ਤਾਂਘ ਨਹੀਂ। ਹੁਣ ਇਸ ਨੂੰ ਗੁਰੂ ਸਾਹਿਬ ਕਹਿੰਦੇ ਆ ਬਿਖੈ ਰਸ ਭੋਗ, ਜਿਹੜੇ ਸਵਾਦ ਲੋਕ ਵਿਸ਼ੇ ਵਾਸਨਾ ਵਿੱਚੋਂ ਭੋਗਾਂ ਵਿੱਚੋਂ ਲੈਂਦੇ ਆ। ਅੰਮ੍ਰਿਤ ਸੁਖ ਸਾਗਰ, ਅੰਮ੍ਰਿਤ ਦਾ ਅਰਥ ਹੈ ਆਤਮਿਕ ਜਲ, ਨਾਮ ਜਲ, ਸਿਮਰਨ। ਸੁਖ ਸਾਗਰ, ਸੁਖ ਸਾਗਰ ਦਾ ਅਰਥ ਹੋ ਗਿਆ ਸੁੱਖਾਂ ਦਾ ਸਮੁੰਦਰ। ਬਿਖੈ ਰਸ ਭੋਗ, ਹੁਣ ਇਹਦੇ ਅਰਥ ਫਿਰ ਧਿਆਨ ਨਾਲ ਸੁਣਿਓ। ਮੈਂ ਆਪ ਨੂੰ ਬੇਨਤੀ ਕਰਾਂਗਾ, ਵੈਸੇ ਮੈਂ ਆਰੰਭ 'ਚ ਕਹਿ ਦਿੱਤੀ ਕਿ 1222 ਅੰਗ 'ਤੇ ਇਹ 91 ਸ਼ਬਦ ਹੈ, ਕੱਲ੍ਹ ਨੂੰ 92 ਆਉਣਾ। ਜਿਹੜੇ ਘਰਾਂ 'ਚ ਬੈਠੇ ਹੋ, ਮੈਂ ਫਿਰ ਪਲੀਜ਼ ਅਰਜ਼ ਕਰਾਂ ਕਿ ਕਥਾ ਅੱਜ ਕੱਲ੍ਹ ਕਿਸੇ ਨੂੰ ਕੁਝ ਨਹੀਂ ਕੋਈ ਕਹਿ ਸਕਦਾ, ਇੱਥੇ ਸਭ ਬ੍ਰਹਮਾ ਤੋਂ ਉੱਤੇ ਉੱਤੇ ਉਤਰਦੇ ਹੁੰਦੇ ਆ। ਮੈਂ ਆਪ ਨੂੰ ਸਿਰਫ ਇੱਕੋ ਬੇਨਤੀ ਕਰਾਂਗਾ, ਜਿਹੜੇ ਥੋੜ੍ਹੀ ਜੀ ਇੱਛਾ ਰੱਖਦੇ ਆ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ, ਗੁਰਬਾਣੀ ਦੇ ਅਰਥ ਭਾਵ ਦੀ, ਘੱਟੋ ਘੱਟ ਇੱਥੇ ਤਾਂ ਰੋਜ਼ਾਨਾ ਲੜੀਵਾਰ ਚੱਲਦੀ ਕਥਾ ਹੈ, ਇਹ ਪਲੀਜ਼ ਸ਼ਬਦ ਜ਼ਰੂਰ ਪੜ੍ਹ ਲਿਆ ਕਰੋ। ਚੰਗੀ ਲੱਗੇ ਗੱਲ ਮੰਨ ਲਓ, ਉਹਦੇ ਨਾਲ ਦੂਜੇ ਦਿਨ ਕਥਾ ਵਾਲਾ ਜਦੋਂ ਕਥਾ ਕਰੇਗਾ ਉਹ ਸਮਝ ਪਏਗੀ। ਮੈਨੂੰ ਪਤਾ ਹੈ ਕਿ ਅੱਜ ਦੀ ਕਥਾ ਦਾ ਜਿਹੜਾ ਜੋ ਕੁਝ ਹੈ, ਸਿੰਘ ਸਾਹਿਬ ਵੀ ਬੈਠੇ ਆ, ਕਿਉਂਕਿ ਜਦੋਂ ਭੀੜ ਚੋਖੀ ਹੋ ਜਾਏ ਨਾ ਉਦੋਂ ਇਕੱਲਾ ਬੰਦਾ ਗਵਾਚ ਜਾਂਦਾ ਹੈ, ਅਤੇ ਜਦੋਂ ਜ਼ਿਆਦਾ ਨਗਾਰੇ ਵੱਜਦੇ ਹੋਣ ਅਤੇ ਬੇਢੱਬੇ ਬੈਂਡ ਵਾਜੇ ਵਾਲੇ ਵੀ ਪੂੰ ਪੂੰ ਵਜਾਈ ਜਾਣ, ਉਹ ਬੰਸਰੀ ਫਿਰ ਆਰਾਮ ਨਾਲ ਕਹਿੰਦੀ ਚੁੱਪ ਕਰਕੇ ਇੱਕ ਪਾਸੇ ਹੋ ਜਾ, ਤੈਨੂੰ ਕਿਸੇ ਸੁਣਨਾ। ਵੇਖੋ ਕਥਾ ਵਿਚਾਰ ਦਾ ਮਤਲਬ ਇਹ ਸੀ ਕਿ ਸ਼ਬਦ ਨੂੰ ਖੋਲੋ। ਹਾਲਾਂਕਿ ਮੈਂ ਫਿਰ ਅਰਜ਼ ਕਰਾਂ, ਅਸੀਂ ਸਿੱਧੇ ਸ਼ਬਦ ਅਰਥ ਕਰ ਰਹੇ ਹਾਂ, ਚਾਹੀਦਾ ਇਹ ਹੈ ਕਿ ਹਰ ਸ਼ਬਦ ਦੇ ਬੈਕਗ੍ਰਾਊਂਡ ਪਿੱਛੇ ਜਾਈਏ, ਇਹ ਸ਼ਬਦ ਕਿਹੜੀ ਭਾਸ਼ਾ ਵਿੱਚ ਉੱਥੇ ਕਿਵੇਂ ਵਰਤਿਆ ਹੈ, ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸ਼ਬਦ ਨੂੰ ਕਿਸ ਰੂਪ ਦੇ ਵਿੱਚ ਵਰਤਿਆ ਗਿਆ ਹੈ। ਤੁਸੀਂ ਦੇਖੋ ਕੋਈ ਦਿਨਾਂ ਦੇ ਵਿੱਚ ਜਿਹੜਾ ਰੌਲਾ ਪਾਉਂਦੇ ਹਾਂ ਬਾਣੀ ਦੀ ਸਮਝ, ਬਾਣੀ ਦੀ ਸਮਝ, ਜੇ ਕਿਤੇ 10 ਬੰਦੇ ਵੀ ਇਸ ਢੰਗ ਨਾਲ ਵਿਚਾਰਨ ਲੱਗ ਪਏ, ਸ਼ਬਦ ਸੰਗਤ ਸੁਣਨ ਲੱਗ ਪਏ, ਮੈਂ ਬਾਲਾ ਪ੍ਰੀਤਮ ਦੇ ਦਰ 'ਤੇ ਬੈਠਾ ਵਾਂ, ਸੱਚ ਇਹ ਵੇ ਕਿ ਸੁਣਨ ਵਾਲਿਆਂ ਦੀ ਸਰੋਤ ਅੰਦਰ ਦੀ ਚੇਂਜ ਹੋ ਜਾਏਗੀ। ਫਿਰ ਅਰਜ਼ ਹੈ, ਹੁਣ ਬਿਖ ਹੈ ਰਸ ਭੋਗ, ਬਿਖ ਦਾ ਅਰਥ ਜ਼ਹਿਰ, ਰਸ ਦਾ ਅਰਥ ਮੈਂ ਕੀਤਾ ਨਿਚੋੜ, ਇਹਦਾ ਮਤਲਬ ਵਾਸ਼ਨਾ ਦਾ ਰਸ, ਭੋਗ ਦਾ ਅਰਥ ਉਹਨੂੰ ਮਾਨਣਾ। ਅੱਗੇ ਗੁਰੂ ਜੀ ਕਹਿੰਦੇ ਨੇ ਅੰਮ੍ਰਿਤ ਸੁਖ ਸਾਗਰ,
ਅੰਮ੍ਰਿਤ ਦਾ ਅਰਥ ਹੈ ਆਤਮਿਕ ਜੀਵਨ ਦੇਣ ਵਾਲਾ, ਸੁੱਖ ਸਾਗਰ ਦਾ ਅਰਥ ਹੈ ਸੁੱਖਾਂ ਦਾ ਸਮੁੰਦਰ। ਜਿਵੇਂ ਦੁਨੀਆ ਨੂੰ ਭੋਗ ਦੇ ਵਾਸ਼ਨਾ ਦੇ ਰਸਾਂ ਵਿੱਚੋਂ ਆਨੰਦ ਆਉਂਦਾ ਹੈ, ਸੰਤ ਜਨਾਂ ਨੇ ਉਸ ਤੋਂ ਆਪਣੇ ਆਪ ਨੂੰ ਮੁਕਤ ਕਰ ਦਿੱਤਾ, ਉਹਨਾਂ ਨੂੰ ਪੂਰਨ ਆਨੰਦ ਜਿਹੜਾ ਸੁੱਖਾਂ ਦੇ ਸਮੁੰਦਰ ਰੱਬ ਦੇ ਨਾਮ ਵਿੱਚੋਂ ਆ ਰਿਹਾ। ਫਿਰ ਬੇਨਤੀ, ਬਿਖੈ ਰਸ ਭੋਗ ਅੰਮ੍ਰਿਤ ਸੁੱਖ ਸਾਗਰ, ਨਾਮ ਅੰਮ੍ਰਿਤ ਵਿੱਚੋਂ, ਰਾਮ ਨਾਮ, ਇੱਥੇ ਫਿਰ ਸ਼ਬਦ ਆ ਗਿਆ ਜੀ ਰਾਮ। ਰਾਮ ਦਾ ਅਰਥ ਇੱਥੇ ਲਫ਼ਜ਼ੀ ਅਰਥ ਕਰਾਂਗੇ ਪ੍ਰਭੂ, ਰਮਿਆ ਹੋਇਆ ਜੋ ਸਾਰੀਆਂ ਥਾਵਾਂ ਤੇ ਹੈ। ਪਰਮਾਤਮਾ ਦਾ ਨਾਮ ਰਸ ਪੀਵਨ, ਇਹ ਪਹਿਲੀ ਪਦਾ ਹੈ। ਰਹਾਉ ਦੀਆਂ ਤੁਕਾਂ ਦੋ ਸਮਾਪਤ ਹੋਈਆਂ। ਹਰ ਹਰ ਸੰਤ ਜਨਾ ਕੀ ਜੀਵਨ, ਹਰੀ ਹਰੀ ਨੂੰ ਜਪਣਾ ਇਹ ਹੀ ਸੰਤੋਂ ਕੀ ਜ਼ਿੰਦਗੀ ਹੈ। ਬਿਖੈ ਰਸ ਭੋਗ, ਦੁਨੀਆਂ ਦੇ ਵਿਸ਼ੇ ਰਸਾਂ ਦੇ ਭੋਗ ਦਾ ਰਸ, ਫਿਰ ਬੇਨਤੀ ਕਰਾਂ, ਜੋ ਲੋਕ ਭੋਗਦੇ ਆ ਇਹਦੇ ਤੋਂ ਕਈ ਗੁਣਾ ਵੱਧ ਅੰਦਰ ਦਾ ਰਸ, ਅੰਮ੍ਰਿਤ ਸੁਖ ਸਾਗਰ ਪਰਮਾਤਮਾ ਦੇ ਨਾਮ ਅੰਮ੍ਰਿਤ ਵਿੱਚੋਂ ਹੈ। ਰਾਮ ਨਾਮ ਰਸ ਪੀਵਨ, ਪੀਵਨ ਦਾ ਅਰਥ ਹੈ ਪੀਣਾ। ਪਿਆਰਿਓ, ਉਹ ਸੰਤ ਜਨ ਪਰਮਾਤਮਾ ਦੇ ਨਾਮ ਰਸ ਨੂੰ ਰੋਜ਼ ਪੀਂਦੇ ਆ। ਇਹਨੂੰ ਥੋੜਾ ਜਿਹਾ ਅੱਜ ਮੈਂ ਇੱਕ ਬੇਨਤੀ ਕਰਾਂ, ਮਨ ਚ ਆ ਰਿਹਾ ਸੀ ਭਾਈ ਸਾਹਿਬ ਨੇ ਕੱਲ ਇਹ ਸ਼ਬਦ ਦੱਸਿਆ ਵੀ ਇਹ ਕਥਾ ਕਰਨੀ, ਤੇ ਮੇਰੇ ਮਨ ਚ ਆਇਆ ਦੋ ਗੱਲਾਂ ਤੇ ਬਹੁਤ ਬੰਦੇ ਦਾ ਜ਼ੋਰ ਹੈ, ਇੱਕ ਆ ਜੀਭ ਤੇ ਇੱਕ ਆ ਬੋਡੀ। ਉਂਝ ਵੈਸੇ ਸੱਚੀ ਜੀ ਆ ਜਿਹੜੇ ਆਲੇ ਚ ਨਿੱਕਾ ਜਿਹਾ ਮੇਰੇ ਤੁਹਾਡੇ ਘੁੰਮਦਾ ਪਿਆ ਨਾ, ਇਹ ਨਿੱਕੀ ਜੀ ਆ ਚਮੜੇ ਦੀ ਜੀਭ, ਮੈਂ ਕਈ ਵਾਰੀ ਕਹਿੰਦਾ ਇਹ ਕਿਤੇ ਬੋਲਣ ਤੋਂ ਥੋੜਾ ਜਿਹਾ ਘੱਟ ਜਾਏ ਤੇ ਅੱਧੇ ਪਵਾੜੇ ਕੌਮ ਦੇ ਮੁੱਕ ਜਾਣਗੇ, ਘਰ ਦੇ ਮੁੱਕ ਜੀਗੀ ਲੜਾਈ ਅੱਧੀ। ਤੇ ਜੇ ਇਹ ਰਸ ਤੋਂ ਥੋੜੀ ਜਿਹੀ ਮੁਕਤ ਹੋ ਜਾਏ ਮਨ, ਤੇ ਅੱਧੀਆਂ ਦਵਾਈਆਂ ਛੁੱਟ ਜਾਣੀਆਂ ਨੇ ਜੇ ਇਹ ਇਹ ਕਾਬੂ ਹੋ ਗਈ ਤਾਂ, ਕਿਉਂਕਿ ਇਹ ਤਾਂ ਰਸ ਲੈਂਦੀ ਹੈ, ਭੋਗਣਾ ਸਰੀਰ ਨੂੰ ਵਿਚਾਰੇ ਨੂੰ ਪੈਂਦਾ। ਉਂਝ ਇਹ ਵੀ ਹੈ, ਬੋਲ ਇਹ ਜਾਂਦੀ ਹੈ ਤੇ ਡਾਂਗਾਂ ਲੋਕੀ ਬੋਡੀ ਨੂੰ ਮਾਰੀ ਜਾਂਦੇ। ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਗੁਰਮੁਖ ਪਿਆਰੇ ਕਹਿੰਦੇ ਸਨ ਰਸਨਾ ਬੋਲਣ ਹਾਰੀਏ, ਬੋਲੇ ਆਲ ਪਤਾਲ, ਤੂੰ ਤਾਂ ਅੰਦਰ ਵੜ ਗਈ ਛਿੱਤਰ ਸਹੇ ਕਪਾਲ। ਹੁਣ ਕੋਈ ਬੰਦਾ ਭੈੜਾ ਬੋਲੇ ਥੋੜਾ, ਕਹਿੰਦਾ ਮਾਰੋ ਇਹਦੇ ਜੀਭ ਤੇ ਜੁੱਤੀਆਂ, ਕਹਿੰਦਾ ਸਿਰ 'ਚ ਜੁੱਤੀ ਮਾਰੋ। ਉਹ ਕਹਿੰਦਾ ਵੀ ਕੰਮ ਕਿਹਨੇ ਕੀਤਾ, ਜੁੱਤੀਆਂ ਕਿਹਨੂੰ ਪੈ ਰਹੀਆਂ। ਇਹ ਸੱਚੀ ਜੇ ਵੀ ਜੇ ਕਿਤੇ ਇਹ ਦੋ ਚੀਜ਼ਾਂ, ਇੱਕ ਜੀਭ ਦਾ ਰਸ ਤੇ ਦੂਜਾ ਆ ਚਮਕ ਦਮਕ। ਹੁਣ ਵਪਾਰੀ ਵੀਰ ਇਹ ਨਾ ਸੱਜਣ ਵੀ ਸਾਡੇ ਤੇ ਸਟੋਰ ਚੱਲਦੀ ਇਸ ਕੰਮ ਨਾਲ ਨੇ, ਪਰ ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ ਕਿ ਅਸਲ 'ਚ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛੋ। ਮੈਂ ਸਿਰਫ ਦੋ ਨਾਂ ਦੇ ਬਚਨ ਸੁਣਾਉਣ ਲੱਗਾ ਕਿ ਸੰਤ ਜਨ ਕਿ ਉਹਦਾ ਦਿਲ ਨਹੀਂ ਕਰਦਾ ਮੈਂ ਵੀ ਕਦੀ ਮਿੱਠੀ ਚੀਜ਼ ਖਾਂ, ਕਿ ਉਹਦਾ ਦਿਲ ਨਹੀਂ ਕਰਦਾ ਕਦੀ ਤੜਕੇ ਵਾਲੀ ਸੁਲੈਣੀ ਚੀਜ਼ ਖਾਂ, ਉਹਦਾ ਦਿਲ ਨਹੀਂ ਕਰਦਾ ਮੈਂ ਕਿਤੇ ਖੱਟ ਮਿੱਠੇ ਮੈਂ ਵੀ ਪਦਾਰਥ ਛਕਾਂ, ਕਦੀ ਉਹਦਾ ਦਿਲ ਨਹੀਂ ਕਰਦਾ ਇੰਨੀਆਂ 36 ਪ੍ਰਕਾਰ ਦੀਆਂ ਕੌਲੀਆਂ ਭੋਜਨ ਪਏ ਹੋਣ। ਬਾਬਾ ਜੀ ਕਹਿੰਦੇ ਆ ਹਾਂ ਉਹ ਛਕਦਾ ਹੈ, ਪਰ ਉਹਦਾ ਜਿਹੜਾ ਰਸ ਹੈ ਆ ਬਿਖੈ ਰਸ ਭੋਗ ਨਹੀਂ, ਉਹਦਾ ਭੋਜਨ ਆਤਮਕ ਹੈ। ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹੋ, ਸਭ ਰਸ ਮਿੱਠੇ ਮੰਨੇ, ਬਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ, ਰਾਮ ਨਾਮ ਰਸ ਪੀਵਨ। ਮਹਾਰਾਜ ਕਹਿੰਦੇ ਹਾਂ ਸਭ ਰਸ ਮਿੱਠਾ ਮੰਨੇ, ਉਹਦੇ ਲਈ ਸਭ ਤੋਂ ਮਿੱਠਾ ਪਦਾਰਥ ਇਹ ਵੇ ਜਦੋਂ ਆਪਣੇ ਵਾਹਿਗੁਰੂ ਤੇ ਗੁਰੂ ਦੇ ਸ਼ਬਦ ਨੂੰ ਜ਼ਿੰਦਗੀ 'ਚ ਮੰਨ ਲੈਂਦਾ ਹੈ। ਮੰਨਣ ਵਰਗੀ ਉਹਦੇ ਕੋਲ ਮਿਠਾਸ ਨੇ, ਉਹ ਸੰਤ ਜਨ ਦੀ ਜ਼ਿੰਦਗੀ ਉਹ ਮੰਨਦਾ, ਮੰਨਣਾ ਉਹਦੇ ਲਈ ਮਿਠਾਸ ਹੈ। ਸੁਣਿਆ ਸਲੋਣੇ, ਜਦੋਂ ਉਹ ਕੰਨਾਂ ਨਾਲ ਸ਼ਬਦ ਸੁਣਦਾ ਬਾਣੀ ਸੁਣਦਾ, ਸਲੋਣੇ ਦਾ ਅਰਥ ਹੈ ਨਮਕੀਨ ਵਾਲੇ, ਸਲੂਣਾ ਜਿਹਨੂੰ ਕਹਿੰਦੇ ਸਨ ਸਾਡੇ ਪਹਿਲਾਂ ਬਜ਼ੁਰਗ, ਉਹ ਨਹੀਂ ਕਹਿੰਦੇ ਸਲੂਣਾ, ਕਹਿੰਦੇ ਨੇ ਸਲੋਣੇ, ਉੱਥੇ ਪਾਠ ਸਲੋਣੇ ਕਿ ਗੁਰੂ ਦੇ ਹੁਕਮ ਨੂੰ ਮੰਨ ਲੈਣਾ ਏਦੂ ਵੱਡੀ ਉਹਦੇ ਲਈ ਮਿਠਾਸ ਕੋਈ ਨਹੀਂ। ਤੇ ਗੁਰਮੁਖ ਆਪਣੇ ਅੰਦਰੋਂ ਸ਼ਬਦ ਨੂੰ ਸੁਣ ਲੱਗ ਪੈਣਾ ਏਦੂ ਵੱਡਾ ਸਲੂਣਾ ਕੋਈ ਨਹੀਂ। ਸਭ ਰਸ ਮਿੱਠਾ ਮੰਨਿਆ ਸੁਣਿਆ ਸਲੋਣੇ, ਖੱਟ ਤੁਸ ਤੁਰਸ਼ੀ, ਜਿਹੜਾ ਖੱਟ ਸ਼ਬਦ ਹੈ ਇਹ ਸੰਸਕ੍ਰਿਤ ਚੋਂ ਤੇ ਤੁਰਸ਼ ਜਿਹੜਾ ਸ਼ਬਦ ਹੈ ਫਾਰਸੀ ਦਾ, ਇਹ ਇਕੱਠੀ ਕਰ ਦਿੱਤੇ ਖੱਟ ਤੁਰਸ਼ੀ, ਇਹਦਾ ਮਤਲਬ ਹੋ ਗਿਆ ਖੱਟਾ ਮਿੱਠਾ ਜਿਹਾ। ਖੱਟ ਤੁਰਸ਼ੀ ਮੁੱਖ ਬੋਲਣਾ, ਜਦੋਂ ਸੰਤ ਜਨ ਆਪਣੇ ਮੁੱਖ ਤੋਂ ਕੀਰਤ ਵਾਹਿਗੁਰੂ ਵਾਹਿਗੁਰੂ ਬੋਲਦਾ ਨਾਮ ਬੋਲਦਾ, ਸੱਚੀ ਮੁੱਚੀ ਖੱਟਾ ਮਿੱਠਾ ਸਵਾਦ ਉਹਦੇ 'ਚ ਪੂਰਾ ਹੋ ਗਿਆ। ਹੁਣ ਤਿੰਨ ਬਚਨ ਹੋ ਗਏ, ਮੰਨ ਲੈਣਾ ਮਿਠਾਸ ਹੈ, ਸੁਣ ਲੈਣਾ ਨਮਕੀਨ ਹੈ, ਬੋਲਣਾ ਉਹਦੇ ਵਾਸਤੇ ਖੱਟ ਮਿੱਠਾ ਹੈ, ਮਾਰਨ ਨਾਦ ਕੀਏ, ਮਾਰਨ
ਮਾਰਨ ਦਾ ਇੱਥੇ ਲਫ਼ਜ਼ੀ ਅਰਥ ਹੈ ਮਸਾਲਾ, ਅਜਿਵੇਂ ਮਿਰਚ ਮਸਾਲਾ ਤੜਕਾ ਲਾਉਂਦੇ। ਨਾ ਦਾ ਅਰਥ ਹੈ ਕੀਰਤਨ, ਜਦੋਂ ਸੰਤ ਜਨ ਕੀਰਤਨ ਸੁਣਦਾ ਕੀਰਤਨ ਕਰਦਾ ਸੱਚ ਵੇ ਕੀਰਤਨ ਉਹਦੇ ਵਾਸਤੇ ਤੜਕੇ ਵਾਲਾ ਭੋਜਨ ਬਣ ਗਿਆ, ਚਾਰ ਬਚਨ ਹੋ ਗਏ, ਉਹ ਰਸ ਤੋਂ ਮੁਕਤ ਹੈ। ਮੰਨਣ ਵਿੱਚ ਮਿਠਾਸ, ਸੁਣਨ ਵਿੱਚ ਨਮਕੀਨ, ਬੋਲਣ ਵਿੱਚ ਖੜ ਤੁਰਸੀ, ਤੇ ਮਹਾਰਾਜ ਕਹਿੰਦੇ ਕੀਰਤਨ ਵਿੱਚ ਸੱਚ ਇਹ ਵੇ ਕਿ ਉਹ ਮਸਾਲਾ ਪਾ ਦਿੰਦਾ। ਅਗਾ ਛੱਤੀ ਅੰਮ੍ਰਿਤ ਭਾਉ ਏਕ, 36 ਪ੍ਰਕਾਰ ਦਾ ਭੋਜਨ ਇਹਦੇ ਲਈ ਇਹ ਵੇ ਇੱਕ ਪਰਮਾਤਮਾ ਨੂੰ ਪਿਆਰ ਕਰਨਾ। 36 ਅੰਮ੍ਰਿਤ ਭਾਉ ਏਕ, ਪਰ ਪਿਆਰਿਓ ਇਹ ਰਸ ਉਹਨੂੰ ਮਿਲਦਾ ਜਾ ਕੋ ਨਦਰ ਕਰੇ, ਜਿਸ ਉੱਪਰ ਪਰਮਾਤਮਾ ਦੀ ਨਦਰ ਹੋਵੇ ਉਹ ਇਹਨਾਂ ਰਸਾਂ ਨੂੰ ਜਾਣਦਾ ਤੇ ਬਾਕੀ ਰਸਾਂ ਤੋਂ ਮੁਕਤ ਹੁੰਦਾ। ਬਾਬਾ ਜੀ ਨੇ ਕਿਹਾ ਇਹ ਹੈ ਉਹਦਾ ਖਾਣਾ। ਹੁਣ ਅਗਲਾ ਲਫ਼ਜ਼ ਮੈਂ ਇੱਕ ਹੋਰ ਅਰਥ ਕਰ ਦੇਣਾ, ਪਾਣਾ, ਪਹਿਨਣਾ। ਹਰ ਬੰਦੇ ਦਾ ਰੰਗ ਆਪੋ ਆਪਣੇ ਜੀ, ਤੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਨਾ ਲਾਲ ਰੰਗ ਬੜਾ ਚੰਗਾ ਲੱਗਦਾ, ਕੋਈ ਕਹਿੰਦਾ ਅਸੀਂ ਚਿੱਟੇ ਰੰਗ ਨੂੰ ਲਾਈਕ ਕਰਨੇ, ਕੋਈ ਕਹਿੰਦਾ ਅਸੀਂ ਨੀਲਾ ਬਾਣਾ ਪਸੰਦ ਕਰਨੇ, ਕੋਈ ਕਹਿੰਦਾ ਜੀ ਅਸੀਂ ਤਾਂ ਐ ਬਿਲਕੁਲ ਤਿਆਰ ਬਾਰ ਤਿਆਰ ਰਹਿੰਦੇ ਹਾਂ ਸੋਹਣੇ। ਬਾਬਾ ਜੀ ਨੇ ਉੱਥੇ ਵੀ ਅਰਥ ਕੀਤੇ, ਕਹਿਣ ਲੱਗੇ ਭਾਈ ਰੱਤਾ ਪਹਿਨਣ ਮਨ ਰੱਤਾ, ਲੋਕ ਬਾਹਰੋਂ ਲਾਲ ਸੋਵੇ ਕੱਪੜੇ ਰੱਤੇ ਪਾਉਂਦੇ ਆ, ਰੱਬ ਦਾ ਸੰਤ ਜਾਣ ਉਹਨੂੰ ਬਾਹਰ ਦੇ ਲਾਲ ਕੱਪੜੇ ਦੀ ਕੀ ਲੋੜ, ਉਹਦਾ ਅੰਦਰ ਹੀ ਪਰਮਾਤਮਾ ਦੇ ਨਾਮ ਵਿੱਚ ਰੱਤਾ ਹੋਇਆ। ਦੇਖੋ ਉਹਦੇ ਕੱਪੜੇ ਵਾਲੀ ਇੱਛਾ ਵੀ ਖਤਮ, ਰੱਤਾ ਪਹਿਨਣ ਮਨ ਰੱਤਾ। ਮਹਾਰਾਜ ਕਹਿੰਦੇ ਨੇ ਸਫੇਦੀ ਸਤ ਦਾਨ, ਆਪਣੇ ਹੱਥੋਂ ਸੱਚਾਈ ਦਾ ਦਾਨ ਸਿਮਰਨ ਦਾ ਦਾਨ ਕਰਦਾ, ਏਦੂ ਵੱਡਾ ਸ਼ਵੇਤ ਕੱਪੜਾ ਕਿਹੜਾ, ਚਿੱਟਾ ਕੱਪੜਾ ਹੱਥੋਂ ਦੇ ਕੇ ਭਲਾ ਮਨਾਉਣਾ। ਰੱਤਾ ਪਹਿਨਣ ਮਨ ਰੱਤਾ ਸਫੇਦੀ ਸਤ ਦਾਨ, ਨੀਲੀ ਸਿਆਹੀ ਕਦਾ ਕਰਨੀ, ਨੀਲਾ ਕੱਪੜਾ ਇਹ ਹੈ ਸਿਮਰਨ ਕਰ ਕਰਕੇ ਆਪਣੇ ਅੰਦਰੋਂ ਮਨ ਦੀ ਕਾਲਖ ਨੂੰ ਕੱਟ ਦਿੰਦਾ ਹੈ। ਪੈਰਨ ਪੈਰ ਧਿਆਨ, ਅੱਜ ਕੱਲ੍ਹ ਦੇਖਣਾ ਲੰਮੇ ਲੰਮੇ ਚੋਲਾ ਪੈਰ ਤੱਕ, ਵਾਹਿਗੁਰੂ ਇਹਨੂੰ ਕਿਸੇ ਸੰਪਰਦਾ ਨਾਲ ਜੋੜ ਕੇ ਨਾ ਅਰਥ ਕਰਦੇ ਆ ਤੇ ਚੋਲਿਆਂ ਦਾ ਖੰਡਨ ਹੋ ਗਿਆ। ਚੋਗਾ ਦਾ ਅਰਥ ਹੈ, ਕਈ ਵਾਰੀ ਲੋਕ ਇਹੋ ਜਿਹੀਆਂ ਬੀਬੀਆਂ ਵੀ ਬੰਦੇ ਵੀ ਪੋਸ਼ਾਕਾਂ ਪਾਉਂਦੇ ਆ ਪੈਰਾਂ ਤੱਕ। ਮਹਾਰਾਜ ਕਹਿੰਦੇ ਆ ਪਰਮਾਤਮਾ ਦੇ ਚਰਨਾਂ ਦਾ ਧਿਆਨ ਟਿਕਾਣੇ ਸੰਤ ਦਾ ਚੋਗਾ ਬਣ ਗਿਆ। ਫਿਰ ਬੇਨਤੀ, ਰੱਤਾ ਪਹਿਨਣ ਮਨ ਰੱਤਾ ਸਫੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ, ਪੈਰਨ ਪੈਰ ਧਿਆਨ, ਕਮਰ ਬੰਦ ਸੰਤੋਖ ਕਾ, ਉਹਨੇ ਕਮਰ ਕੱਸਾ ਸਬਰ ਦਾ ਕੀਤਾ ਹੋਇਆ। ਧਨ ਜੋਬਨ ਤੇਰਾ ਨਾਮ, ਲੋਕ ਧਨ ਤੇ ਜਵਾਨੀ ਵਿੱਚ ਖਿੱਚਦੇ ਨੇ, ਉਹਦੇ ਲਈ ਪਰਮਾਤਮਾ ਦਾ ਨਾਮ ਧਨ ਜੋਬਨ ਹੈ। ਮੈਂ ਅਰਜ਼ ਕਰਾਂ ਉਹਨੇ ਬਿਖੈ ਰਸ ਭੋਗ ਤੋਂ ਮੁਕਤ ਹੋ ਕੇ ਅੰਮ੍ਰਿਤ ਸੁਖ ਸਾਗਰ ਰਾਮ ਨਾਮ ਰਸ ਪੀਵਨ, ਉਹ ਪਰਮਾਤਮਾ ਦੇ ਵਾਹਿਗੁਰੂ ਦੇ ਨਾਮ ਰਸ ਨੂੰ ਪੀ ਰਿਹਾ ਰਹਾਉ। ਹੁਣ ਇਸ ਤੋਂ ਅਗਲਾ ਪਦਾ ਹੈ ਸੰਚਨ, ਰਾਮ ਨਾਮ ਤਨ ਧਨ ਰਤਨਾ। ਕਹਿੰਦੇ ਨੇ ਉਹ ਸੰਚਨ ਦਰ ਦੇ ਇਕੱਠਾ ਕਰਦਾ ਹੈ ਦਿਨ ਰਾਤ, ਰਾਮ ਨਾਮ ਧਨ ਰਤਨਾ, ਰਾਮ ਨਾਮ ਪਰਮਾਤਮਾ ਦੇ ਨਾਮ ਧਨ ਨੂੰ ਰਤਨ ਨੂੰ, ਮਨ ਤਨ ਭੀਤਰ ਸੀਵਨ। ਫਿਰ ਬੇਨਤੀ ਸੁਣਿਓ, ਸੰਤ ਜਨ ਇਕੱਠਾ ਕਰਦਾ ਪਰਮਾਤਮਾ ਦੇ ਨਾਮ ਤਨ ਨੂੰ, ਤੇ ਉਹਨੂੰ ਰੱਖਦਾ ਕਿੱਥੇ ਵੀ ਜੀ? ਆਮ ਤੌਰ ਤੇ ਕੋਈ ਦੌਲਤ ਇਕੱਠੀ ਕਰੇਗਾ, ਲੋਕੀ ਪਹਿਲਾਂ ਜ਼ਮੀਨ ਥੱਲੇ ਦੱਬਦੇ ਸਨ, ਭਾਂਡਿਆਂ 'ਚ ਰੱਖਦੇ ਸਨ, ਲੋਕਰ 'ਚ ਕੋਈ ਰੱਖਦਾ, ਕਿਸੇ ਨੂੰ ਦੇ ਦਿੰਦਾ। ਮਹਾਰਾਜ ਕਹਿੰਦੇ ਨੇ ਮਨ ਤਨ ਭੀਤਰ ਸੀਵਨ, ਨਾਮ ਧਨ ਕਿਸੇ ਨੂੰ ਦੱਬਣ ਦੀ ਲੋੜ ਨਹੀਂ, ਲੋਕਰ ਦੀ ਲੋੜ ਨਹੀਂ, ਜਿੰਨੀ ਬੰਦਗੀ ਕਰਦਾ ਹੈ ਉਹਨੂੰ ਆਪਣੇ ਮਨ ਤੇ ਤਨ ਦੇ ਵਿੱਚ ਚੰਗੀ ਤਰ੍ਹਾਂ ਸੀ ਲੈਂਦਾ ਹੈ। ਇਹਦਾ ਮਤਲਬ ਸਿਮਰਨ ਕਰਨ ਵਾਲੇ ਦੇ ਅੰਦਰ ਹੀ ਨਾਮ ਟਿਕ ਜਾਂਦਾ। ਮਨ ਤਨ ਭੀਤਰ ਸੀਵਨ, ਸੀਵਨ ਦਰ ਤੇ ਸਿਉਂ ਦੇਣਾ, ਪਰੋ ਦੇਣਾ, ਉਹਨੇ ਰਾਮ ਨਾਮ ਨੂੰ ਆਪਣੇ ਧੁਰ ਅੰਦਰ ਪਰੋ ਲਿਆ ਹੈ। ਹਰ ਰੰਗ ਰਾਂਗ ਭਏ ਮਨ ਲਾਲਾ, ਹਰ ਰੰਗ ਹਰੀ ਦਾ ਰੰਗ ਪਰਮਾਤਮਾ ਦਾ ਨਾਮ ਰੰਗ ਉਹਦੇ ਵਿੱਚ ਰੰਗੇ ਗਏ ਆ। ਹਰ ਰੰਗ ਰਾਂਗ ਭਏ ਮਨ ਲਾਲਾ, ਉਹ ਆਪਣੇ ਮਨ ਕਰਕੇ ਪਰਮਾਤਮਾ ਦੇ ਨਾਮ ਵਿੱਚ ਰੰਗੇ ਹੋਏ ਲਾਲੋ ਲਾਲ ਹੋ ਗਏ ਆ। ਰਾਮ ਨਾਮ ਰਸ ਖੀਵਨ, ਖੀਵਨ ਦਾ ਅਰਥ ਖੀਵੇ ਹੋ ਜਾਣਾ, ਉਹ ਪਰਮਾਤਮਾ ਦੇ ਨਾਮ ਰਸ ਦੇ ਵਿੱਚ ਖੀਵੇ ਰਹਿੰਦੇ ਆ, ਪਰਮੇਸ਼ਵਰ ਦੇ ਨਾਮ ਰਸ ਵਿੱਚ ਹੀ ਮਸਤ ਨੇ। ਇਹਦਾ ਮਤਲਬ ਇਹ ਦੂਸਰਾ ਪਦਾ ਕਿ ਉਹਨਾਂ ਕੋਲ ਨਾਮ ਧਨ ਹੈ, ਉਹਨਾਂ ਦਾ ਅੰਦਰ ਲਾਲ। ਦੋ ਗੱਲਾਂ ਮਾਰੇ ਨਿਕਲੀਆਂ, ਜਿਵੇਂ ਕਬੀਰ ਸਾਹਿਬ ਨੇ ਕਿਹਾ ਕਿੰਨੀ ਗੀ ਬੰਜਿਆ ਕਾਂਸੀ ਤਾਂਬਾ, ਕਿੰਨੀ ਗੀ ਲੌਂਗ ਸੁਪਾਰੀ,
संतै बंजिया नाम गोबिंद का, ऐसी खेप हमारी हर के नाम के बया पारी, खीरा हाथ चढ़िया निर्मोलक छूट गई संसारी। महाराज कहिंदे उन्हां नाम धन इकट्ठा किया। दूसरी गल वो अंदरों रंगे गए, वो रंगे इस तरह गए कि जाको हर रंग लागो इस युग में, वो लाल रंग है नाम का, ना मैला ना धुंधला ना भगवान ना कच, नानक लालो लाल है सच्चे रत्ता सच। हुण अगले गल समझान लई भी ये कह दिता नाम रस विच खीवे ने, नाम रस विच सीवे ने, मगन ने, तो आम बंदे नूं किवें पता लगे? फिर गुरु जी कहिंदे आ इह इस तरह ने, ज्यों मीना जल स्यों उरजानो, ज्यों दा अर्थ जिवें, मीना दा लफ्जी अर्थ मच्छी मच, जल दा अर्थ पानी, स्यों दा अर्थ नाल, उरजानो दा अर्थ वैसे उलझिया होया भी हुंदा है, पर इत्थे अर्थ करांगे समाया होया। जिवें एक मच्छी आपां कहीए भी हर वक्त किवें नाम चंगा लग सकदा, आम बंदा कहिंदा नहीं भी चलो घंटा कर लो दो घंटे हर वेले नाम नाम। महाराज कहिंदे हां हर वेले, जिवें मच्छी पानी विच अठे पैर चौबी घंटे हर वेले पानी विच रहिंदी, कदी भी आकदी नहीं थकदी नहीं, सच एवे रब दा संत जन सारी जिंदगी सवास सवास रब दे नाम विच इस तरह सवाया जिवें मच्छी पानी विच समाई है। ज्यो मीला जल स्यों उरजानो, राम नाम संग लीवन, परमात्मा दे नाम दे नाल लीवन दा अर्थ उहदी लिव लग गई, वह मिल गया, उहदे नाल ओत पोत हो गया। नानक संत चातरक की न्याई, रब दे संत जन उहनां दी जिंदगी चातरक दी तरह है। ये बाणी च बड़ी वारी आया है, आप इहनू पपीया क्या, बंबीया क्या, सारंग क्या, जिवें एक चातरक स्वांती बूंद तो बिना किसे नू पसंद नहीं कर रहा पानी दी किसे और चीज नू, पानी दी बूंद नू, रब दा संत जन चातरक दी तरह नाम तो बिना किसे ते रीझदा है ही नहीं। नानक संत चातरक की न्याई, हर बूंद पान सुख थीवन, हरी परमात्मा दा नाम, उहदे नाम दी बूंद पान दा अर्थ पीना, सुख थीवन उस सुख विच रचित हो जाते ने, समा जाते ने, जेड़े पार ब्रह्म परमेश्वर के नाम रस विच रते हुए ने। मेरे कहण तो मुराद अज दे सारे शब्द का भाव ए वे गुरमुखो, हर एक बंदा जिंदगी दे अर्थ अपने करता है, पर गुरु ग्रंथ साहिब इको कहिंदे आ सो जीविया जिस मन वसिया सोए, नानक अवर ना जीवै कोए। असली जिंदगी सवासां दा पूरा करना नहीं, असली जिंदगी बिखै रस भोग नहीं, असली जिंदगी पदवियां शौहरत ते दौलत नहीं, असली जिंदगी जिहड़ी है वह परमात्मा दा नाम है, सिमरन है। गुरु साहिब बख्शिश करन, पहले दिन दी हाजरी भरदियां बेअंत भुल्लां होईयां ने। इस तो अगला शब्द जिहड़ा है वह कल नूं आपां वाचांगे, जिदे विच गुरु जी कहिंदे हर के नाम हीन बेताल। इस शब्द नूं जरूर आप वाच के आयो तां जो आपां हजूर दे चरण पर सकीए। मैं समुचे प्रबंध दा और खास करके अपने वीर सहपाठी कट्ठे सी पढ़े सन्मान योग सिंह साहिब भाई रणजीत सिंह जी दा बहुत बहुत धन्यवाद जी। वाहिगुरु जी का खालसा, वाहिगुरु जी की फतह।